Welcome to today's edition of American Politics with Harpreet Singh Toor। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਐਂਡ ਸ਼ਲੋਮ। ਜਿਵੇਂ ਕਿ ਤੁਸੀਂ ਸਾਰੇ ਹੀ ਅਜੇ ਵੀ ਜਿਹੜੀ ਅਮਰੀਕਾ ਦੀ ਪ੍ਰਧਾਨਗੀ ਆ ਤੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਸ ਚੀਜ਼ ਨੂੰ ਉਹ ਜੱਦੋ ਜਹਿਦ ਦੇ ਵਿੱਚ ਅਸੀਂ ਇਸ ਵੇਲੇ ਚੱਲ ਰਹੇ ਹੈਗੇ ਆ। ਪਰ ਉਸ ਦੇ ਨਾਲ ਹੀ ਜਿਹੜਾ ਕਰੋਨਾ ਵਾਇਰਸ ਦਾ ਵੀ ਜਿਹੜਾ ਮਾਰ ਹੈ ਉਹ ਇਸ ਵੇਲੇ ਪੂਰੀ ਪੈ ਰਹੀ ਆ। ਸੋ ਮੈਂ ਦੋ ਸੈਕਸ਼ਨ ਹੈ ਜਿਹੜੇ ਇਹ ਕਰਨ ਲੱਗਾ ਹੈਗਾ। ਥੋੜਾ ਜਿਹਾ ਕਰੋਨਾ ਵਾਇਰਸ ਤੇ ਮੈਂ ਗੱਲਬਾਤ ਕਰਨੀ ਚਾਹੁੰਦਾ ਕਿਉਂਕਿ ਜਿੱਥੇ ਮੈਂ ਬੈਠਾ ਇਸ ਵੇਲੇ ਆਪਣਾ ਨਿਊਯਾਰਕ ਰਿਚਮੰਡ ਹਿੱਲ ਦੇ ਵਿੱਚ। ਰਿਚਮੰਡ ਹਿੱਲ ਨਿਊਯਾਰਕ ਹੈਜ਼ ਬੀਨ ਡਿਕਲੇਅਰਡ ਏ ਰੈੱਡ ਜ਼ੋਨ, ਜਾਣੀ ਕਿ ਵੀ ਇੱਥੇ ਜਿਹੜੀ ਇਨਫੈਕਸ਼ਨ ਹੈਗੀ ਆ ਉਹ ਮੋਰ ਦੈਨ 4%, ਕਲੋਜ਼ ਟੂ 5% ਆ ਜਿਹੜੀ ਉਹ ਹੋ ਗਈ ਹੈਗੀ ਆ। ਔਰ ਉਸ ਦਾ ਜਿਹੜਾ ਕਾਰਨ ਆ ਬੇਸਿਕਲੀ ਉਹ ਇਹ ਆ ਵੀ ਦੂਜੇ ਲੋਕਾਂ ਨਾਲ ਵੀ ਗੱਲਬਾਤ ਕਰੀਦੀ ਆ, ਪਰ ਆਪਣੇ ਪੰਜਾਬੀਆਂ ਦੇ, ਕਿਉਂਕਿ ਸਾਡੀ ਪੰਜਾਬੀ ਮੈਜੋਰਟੀ ਇੱਥੇ, ਸਾਡੇ ਪੰਜਾਬੀ ਆ ਜਿਹੜੇ ਪਾਰਟੀਆਂ ਕਰਨ ਨਹੀਂ ਹਟ ਰਹੇ। ਅੱਜ ਦੀ ਡੇਟ ਦੇ ਵਿੱਚ ਵੀ ਇੰਨਾ ਕਰੋਨਾ ਵਾਇਰਸ ਹੋਣ ਦੇ ਬਾਵਜੂਦ ਵੀ ਉਹਨਾਂ ਦੀਆਂ ਕਿੱਟੀ ਪਾਰਟੀ ਜਾਂ ਉਹਨਾਂ ਦੇ ਨਿਆਣੇ ਦੇ ਬਰਥਡੇ ਸੈਲੀਬ੍ਰੇਟ ਕਰਨੇ, ਜਾਂ ਵਿਆਹ ਦੇ ਉੱਤੇ ਜਾਣਾ ਆ ਤਾਂ ਵਿਆਹ ਦੇ ਉੱਤੇ ਆਪਣਾ ਮਾਸਕ ਨਹੀਂ ਪਾਉਣਾ। ਤੇ ਆਈ ਐਮ ਸੌਰੀ ਟੂ ਸੇ, ਯੈਸ ਫੈਸ਼ਨ ਹੈ ਜਿਹੜਾ ਉਹ ਜ਼ਰੂਰੀ ਆ, ਆਪਣੇ ਸੂਟ ਦਿਖਾਉਣੇ ਵੀ ਜ਼ਰੂਰੀ ਆ, ਲੇਡੀਜ਼ ਲਈ ਜ਼ਿਆਦਾ ਜ਼ਰੂਰੀ ਆ ਆਦਮੀਆਂ ਨਾਲੋਂ। ਬਟ ਐਟ ਦਾ ਸੇਮ ਟਾਈਮ ਹੈਲਥ ਇਜ਼ ਮੋਸਟ ਇੰਪੋਰਟੈਂਟ। ਜੇ ਸਾਡੀ ਹੈਲਥ ਆ ਜਿਹੜੀ ਉਹ ਨਹੀਂ ਤਾਂ ਸਾਡੇ ਵਾਸਤੇ ਕੋਈ ਵੀ ਜਿਹੜੀ ਚੀਜ਼ ਹੈਗੀ ਆ ਉਹ ਖਤਰਨਾਕ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਆਪਣੀਆਂ ਪਾਰਟੀਆਂ ਜਿਹੜੀਆਂ ਉਹ ਬੈਕ ਟਰੈਕ ਕਰਨੀਆਂ ਪੈਣੀਆਂ ਹੈਗੀਆਂ। ਮੈਂ ਆਪਣਾ ਲਾਸਟ ਸੈਟਰਡੇ ਆਪਣਾ ਫਰਾਈਡੇ ਇੱਕ ਵਿਆਹ ਅਟੈਂਡ ਕੀਤਾ ਹੈਗਾ ਆ। ਬੇਅਰਲੀ 50 ਬੰਦੇ ਸੀਗੇ ਸੀ ਜਿਹੜੇ ਇਨਵਾਈਟ ਕੀਤੇ ਸੀਗੇ ਸੀ ਉਹਨਾਂ ਨੇ, ਨਾਟ ਮੋਰ ਦੈਨ ਦੈਟ। ਹਾਂਜੀ, ਤੇ ਉਹ ਵੀ ਜਿਹੜੀ ਆਪਸ਼ਨ ਸੀ ਉਹ ਇਹ ਸੀਗੀ ਵੀ ਜਿੱਦਾਂ ਹੁਣ ਮੈਂ ਵੀ ਗਿਆ ਹੈਗਾ ਤਾਂ ਮੈਂ ਉਹਨਾਂ ਨੂੰ ਸਾਫ਼ ਕਿਹਾ ਸੀ, ਮੈਂ ਕਿਹਾ ਦੇਖੋ ਫੈਮਿਲੀ ਮੈਰਿਜ ਆ, ਸੋ ਕੀਪ ਦਾ ਫੈਮਿਲੀ। ਤਾਂ ਉਹ ਮੈਨੂੰ ਕਹਿੰਦੇ ਆ ਕਿ ਯੂ ਆਰ ਪਾਰਟ ਆਫ ਦਾ ਫੈਮਿਲੀ ਵਿਚ ਇਜ਼ ਟਰੂ ਇਨ ਅ ਵੇ। ਪਰ ਮੈਂ ਫੈਮਿਲੀ ਦੀ ਗੱਲ ਕਰਦਾ ਵੀ ਜਿਹੜੀ ਤੁਹਾਡੀ ਇਮੀਡੀਏਟਲੀ ਨਾ ਤਾਏ ਚਾਚੇ ਭੂਆ ਭਤੀਜੇ ਹੁੰਦੇ ਹੈਗੇ ਆ, ਫੁੱਫੜ ਹੋ ਗਏ, ਮਾਸੀਆਂ ਹੋ ਗਈਆਂ, ਫੁੱਫੜ ਹੋ ਗਏ। ਤੇ ਯੈਸ ਆਈ ਐਮ ਇਨ ਅ ਵੇ ਰਿਲੇਟਡ, I do not fall into that category, so I gave them the option. So ਜਿਹੜਾ ਮੇਰੇ ਕਹਿਣ ਦਾ ਮਤਲਬ ਇਹ ਹੈ, the reason I gave you this example is ਕਿ ਜਿਹੜਾ ਬੰਦਾ ਜਿਨ੍ਹਾਂ ਦੇ ਘਰ 'ਚ ਪ੍ਰੋਗਰਾਮ ਹੁੰਦਾ ਉਹਨਾਂ ਦੀ ਤਾਂ ਇੱਕ ਮਜਬੂਰੀ ਹੁੰਦੀ ਆ ਯਾਰ ਕਿਤੇ ਗੁੱਸਾ ਨਾ ਕਰ ਜਾਣ। ਪਰ ਜਿਹੜੇ ਤੁਸੀਂ ਅਸੀਂ ਆ ਜਿਨ੍ਹਾਂ ਨੂੰ ਇਨਵਾਈਟ ਕਰਦੇ ਆ, ਸਾਡੇ ਕੋਲ ਇੱਕ ਚੋਇਸ ਹੈਗੀ ਆ। ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਭਾਈ ਕਰੋਨਾ ਵਾਇਰਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਬਿਮਾਰ ਹੋਵੇ, ਇਸ ਕਰਕੇ ਤੁਸੀਂ ਇਦਾਂ ਕਰੋ ਵੀ ਤੁਸੀਂ ਆਪਣਾ ਪ੍ਰੋਗਰਾਮ ਕਰ ਲਓ, ਥੋੜੇ ਬੰਦੇ ਨਾਲ ਕਰ ਲਓ, ਜੇ ਮੇਰੇ ਬਿਨਾਂ ਸਰ ਸਕਦਾ ਹੈ ਤਾਂ ਇਟਸ ਓਕੇ, ਮੈਨੂੰ ਇਸ ਚੀਜ਼ ਦਾ ਕੋਈ ਗੁੱਸਾ ਨਹੀਂ ਹੈ। ਉਹਦੇ ਨਾਲ ਕੀ ਹੋਊਗਾ, ਉਹਦੇ ਨਾਲ ਜਿਹੜੇ ਫੈਮਿਲੀ ਮੈਂਬਰਸ ਹੈਗੇ ਆ ਉਹਨਾਂ ਦੀ ਲਾਈਫ ਹੈ ਜਿਹੜੀ ਬਹੁਤ ਸੌਖੀ ਹੋ ਜਾਂਦੀ ਹੈ। ਔਰ ਮੈਂ ਜਿਸ ਵਿਆਹ ਦੀ ਗੱਲ ਕਰ ਰਿਹਾ ਹੈਗਾ, ਇਸ ਵਿਆਹ ਦੇ ਉੱਤੇ ਮੈਨੂੰ ਪਤਾ ਆ ਵੀ ਉਹਨਾਂ ਨੇ ਸਾਰੇ ਹੀ ਫੰਕਸ਼ਨ ਹੈ ਜਿਹੜੇ ਉਹ ਤਕਰੀਬਨ ਕੈਂਸਲ ਕਰ ਦਿੱਤੇ। ਈਵਨ ਜਾਗੋ ਵੀ ਆ ਜਿਹੜੀ ਉਹਨਾਂ ਨੇ ਕੈਂਸਲ ਕੀਤੀ। ਬੇਸਮੈਂਟ ਦੇ ਵਿੱਚ ਸਿਰਫ ਘਰ ਦੇ ਬੰਦੇ, ਮੁੰਡੇ ਦਾ ਭਰਾ ਤੇ ਡੈਡੀ ਤੇ ਮੰਮੀ ਦੀਆਂ ਭੈਣਾਂ ਤੇ ਭਰਾ, ਦੈਟਸ ਇਟ। ਕੋਈ ਹੋਰ ਬੰਦਾ ਨਹੀਂ ਉਹਨਾਂ ਨੇ ਸੱਦਿਆ। ਈਵਨ ਮੈਂ 3 ਬਲਾਕ ਪਰੇ ਰਹਿੰਦਾ, ਮੈਂ ਵੀ ਆਈ ਵਾਜ਼ ਲਾਈਕ ਨਹੀਂ, ਇਟਸ ਓਕੇ। ਸੋ ਇਹ ਜਿਹੜਾ ਹੈਗਾ ਆ ਇਸ ਵੇਲੇ ਕਰੋਨਾ ਵਾਇਰਸ ਹੈ ਜਿਹੜਾ ਸੈਕੰਡ ਵੇਵ ਆ ਜਿਹੜੀ ਇਹ ਸ਼ੁਰੂ ਹੋ ਗਈ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਵੈਕਸੀਨ ਵੀ ਆ ਗਿਆ, ਪਰ ਵੈਕਸੀਨ ਆ ਜਿਹੜਾ ਅਜੇ ਉਹਦੀ ਜਿਹੜੀ ਆ ਪੂਰੀ ਥੋਰੋ ਸਟੱਡੀ ਹੋਣੀ ਹੈ। ਵੈਕਸੀਨ ਓਕੇ ਹੋਇਆ ਕੰਪਨੀ ਵੱਲੋਂ, CDC ਨੇ ਉਹਨੂੰ ਸਟੱਡੀ ਕਰਨਾ, CDC ਨੇ ਸਟੱਡੀ ਕਰਕੇ ਉਸ ਵੈਕਸੀਨ ਨੂੰ ਫਿਰ ਉਹਨਾਂ ਨੇ ਉਹਨੂੰ ਗ੍ਰੀਨ ਲਾਈਟ ਦੇਣੀ ਆ। ਗ੍ਰੀਨ ਲਾਈਟ CDC ਦੀ ਮਿਲਣ ਤੋਂ ਬਾਅਦ ਵੈਕਸੀਨ ਆ ਜਿਹੜਾ ਉਹ ਮਾਰਕੀਟ ਦੇ ਵਿੱਚ ਆਉਣਾ ਹੈਗਾ। ਫਿਰ ਮਾਰਕੀਟ ਦੇ ਵਿੱਚ ਉਹਨੂੰ ਕਿੱਦਾਂ ਮਾਰਕੀਟ ਕਰਨਾ, ਦੈਟਸ ਅਨਦਰ ਇਸ਼ੂ, ਜੋ ਕਿ ਜੋ ਬਾਈਡਨ ਹੈ ਜਿਹੜਾ ਦਾ ਪ੍ਰੈਜ਼ੀਡੈਂਟ ਇਲੈਕਟ ਆ, ਉਹਨੇ ਤਾਂ ਆਪਣੀਆਂ ਇੰਟੈਂਸ਼ਨਸ ਆਪਣੀ ਪੇ ਹਾਊ ਟੂ ਹੈਂਡਲ ਦਿਸ ਸਿਨੈਰੀਓ ਐਂਡ ਦਾ ਸਿਚੁਏਸ਼ਨ ਡਿਕਲੇਅਰ ਕਰ ਦਿੱਤੀ ਆ। ਬਟ ਐਟ ਦਾ ਸੇਮ ਟਾਈਮ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਡੋਨਾਲਡ ਟਰੰਪ, ਉਹ ਅਜੇ ਵੀ ਕੰਸੀਡ ਕਰਨੇ ਨੂੰ ਤਿਆਰ ਨਹੀਂ ਹੈ। ਸੋ ਇਹ ਜਿਹੜੀ ਸਿਚੁਏਸ਼ਨ ਹੈਗੀ ਆ, ਦਿਸ ਇਜ਼ ਏ ਸਿਚੁਏਸ਼ਨ which is really a messy situation. ਔਰ ਮੈਂ ਜਾਣੀ ਕਿ ਭਈ I will go over certain aspects of it. ਭਈ ਇਲੈਕਸ਼ਨ ਹੈ ਜਿਹੜੀ ਇਹਦੇ ਰਿਜ਼ਲਟ ਆ ਜਿਹੜੇ ਉਹ ਅਜੇ ਤੱਕ
ਕਿਉਂ ਡਿਲੇ ਹੋਏ ਹੋ ਆ, ਕੁਛ ਇੱਕ ਕਾਊਂਟਿੰਗ ਕਿਉਂ ਚੱਲ ਰਹੀ ਹੈਗੀ ਆ। ਔਰ ਜਿਹੜਾ ਡੋਨਲਡ ਟਰੰਪ ਦਾ ਕਰੰਟ ਪ੍ਰੈਜ਼ੀਡੈਂਟ ਸਿਟਿੰਗ ਪ੍ਰੈਜ਼ੀਡੈਂਟ ਵਾਟ ਹੀ ਇਜ਼ ਬੈਟਿੰਗ ਔਨ ਬੇਸਿਕਲੀ। ਔਰ ਉਹਦੇ ਨਾਲ ਨਾਲ ਜਿਹੜਾ ਉਹਨਾਂ ਦਾ ਇਸ ਵੇਲੇ ਜਿਹੜਾ ਅਟਾਰਨੀ ਜਨਰਲ ਆ, ਅਟਾਰਨੀ ਜਨਰਲ ਇਜ਼ ਟੋਟਲੀ ਪਲੇਇੰਗ ਇਹ ਪੋਜੀਸ਼ਨ ਜਿਹੜੀ ਹੁੰਦੀ ਸੀ ਇਹ 'ਚ ਕੋਈ ਸ਼ੱਕ ਨਹੀਂ, ਰਿਪਬਲਿਕਨਸ ਆ ਜਿਹੜੇ ਉਹਨਾਂ ਦਾ ਆਪਣਾ ਅਟਾਰਨੀ ਜਨਰਲ ਹੁੰਦੇ ਸੀ, ਡੈਮੋਕ੍ਰੈਟਸ ਦਾ ਆਪਣਾ ਹੁੰਦਾ ਹੈਗਾ ਆ। ਪਰ ਕਿਸੇ ਵੀ ਅਟਾਰਨੀ ਜਨਰਲ ਨੇ ਪ੍ਰੈਜ਼ੀਡੈਂਟ ਦੀ ਇੰਨੀ ਬਿਡਿੰਗ ਨਹੀਂ ਕੀਤੀ ਜਿੰਨੀ ਕਿ ਇਸ ਵੇਲੇ ਦਾ ਅਟਾਰਨੀ ਜਨਰਲ ਵਿਲੀਅਮ ਬਾਰ ਜਾਂ ਬਿਲ ਬਾਰ ਕਰ ਰਿਹਾ ਹੈਗਾ ਆ। He on his own declared the Justice Department is going to look into the mail fraud and all that, ਜੋ ਕਿ ਜਿੱਦਣ ਦਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਇਲੈਕਟ ਹੋਇਆ ਉਦਣ ਦਾ he has refused to accept the facts even though he became the president। ਉਹਨੇ 4 ਸਾਲ ਰੂਲ ਵੀ ਕਰ ਲਿਆ ਪਰ ਉਹਨਾਂ ਦੇ ਦਿਮਾਗ ਦੇ ਵਿੱਚੋਂ ਅਜੇ ਤੱਕ ਉਹ ਕੀੜਾ ਨਹੀਂ ਨਿਕਲਿਆ ਕਿ ਭਾਈ ਮੈਨੂੰ ਵੋਟਾਂ ਘੱਟ ਪਈਆਂ। ਔਰ ਉਹ ਵੋਟਾਂ ਨੂੰ ਜਸਟੀਫਾਈ ਕਰਨ ਵਾਸਤੇ ਉਹ ਇਹ ਕਹਿੰਦੇ ਆ ਜੀ ਮਰੇ ਹੋਏ ਬੰਦੇ ਆ ਜਿਹੜੇ ਉਹ ਵੋਟਾਂ ਪਾਈਆਂ। ਇੱਥੋਂ ਤੱਕ ਕਿ ਜਿਹੜਾ ਨਿਊਯਾਰਕ ਸਿਟੀ ਦਾ ਪ੍ਰੀਵੀਅਸ ਮੇਅਰ ਜਿਹਨੂੰ ਕਿ ਮੇਅਰ ਆਫ ਅਮਰੀਕਾ ਦਾ ਕਿਸੇ ਵੇਲੇ ਖਿਤਾਬ ਦਿੱਤਾ ਗਿਆ ਸੀਗਾ ਜੀ, ਉਹ ਇਨਸਾਨ ਹੈ ਜਿਹੜਾ ਉਹ ਇਨਸਾਨ ਇਜ਼ ਫੀਡਿੰਗ ਸੇਮ ਫਾਲਸ ਇਨਫੋਰਮੇਸ਼ਨ ਇਨਟੂ ਦ ਮੀਡੀਆ। ਔਰ ਜਿਹੜੇ ਬੰਦੇ ਹਰ ਇੱਕ ਪਾਰਟੀ ਦੇ ਹਰ ਗਰੁੱਪ ਦੇ ਬੰਦੇ ਜਿਹੜੇ ਆ ਉਹਨਾਂ ਦੇ ਉਹ ਚਾਹਵਾਨ ਹੁੰਦੇ ਆ, ਭਗਤ ਹੁੰਦੇ ਆ ਯੂ نو, ਔਰ ਉਹ ਜਿਹੜੇ ਹੈਗੇ ਦੇ ਆਰ ਬੀਇੰਗ ਫੈਡ ਇਨਟੂ ਦੈਟ। ਔਰ ਉਹ ਜਿਹੜੀ ਫੀਡ ਇਨ ਆ that is creating the problem. And what the problem is, that is something I'm going to explain to you. You are going to get shocked on certain things, of course. ਕਿਉਂਕਿ ਅਸੀਂ ਆਪਣਾ ਇੰਡੀਆ ਦੀ ਇਲੈਕਸ਼ਨ ਦੇਖੀ ਆ, ਬਿਹਾਰ ਦੇ ਵਿੱਚ ਚੱਲ ਰਹੀ, ਸਵੇਰੇ ਕਾਊਂਟਿੰਗ ਸ਼ੁਰੂ ਹੋਈ ਆ, ਹੁਣ ਤੱਕ ਪਤਾ ਹੈ ਵੀ ਕੀ ਹੋ ਰਿਹਾ ਹੈਗਾ, ਠੀਕ ਹੈ। ਬਟ ਵਾਟਸ ਦਾ ਡਿਫਰੈਂਸ ਉਹ ਵੀ ਮੈਂ ਤੁਹਾਡੇ ਨਾਲ ਨਾ, ਇਸ ਕਰਕੇ ਮੈਂ ਅਮਰੀਕਨ ਵੋਟਿੰਗ ਸਿਸਟਮ ਦੀ ਗੱਲ ਕਰਨੀ, ਉਹਦੇ ਤੋਂ ਇੰਡੀਅਨ ਸਿਸਟਮ ਤੋਂ ਜਿਹੜੇ ਮੇਰੇ ਹਮ ਉਮਰ ਆ ਅਸੀਂ ਸਾਰੇ ਵਾਕਫ ਆ, ਸਾਨੂੰ ਪਤਾ ਲੱਗ ਜਾਣਾ ਵੀ ਉੱਥੇ ਕੀ ਹੋ ਰਿਹਾ ਹੈਗਾ। ਜਿਹੜਾ ਅਮਰੀਕਾ ਦਾ ਵੋਟਿੰਗ ਸਿਸਟਮ ਹੈ ਨਾ, ਇਟ ਇਜ਼ ਯੈਸ there is a election commission, but election commission's board of elections are state controlled, और state हर एक state ਦੇ ਆਪਣੇ ਆਪਣੇ ਕਾਨੂੰਨ ਹੈ। ਕੋਈ states ਹੈ ਜਿਹੜੀਆਂ ਤੁਹਾਨੂੰ ਸਿਰਫ ਇੱਕ ਹਫ਼ਤਾ ਐਡਵਾਂਸ VOTING ਦੀ ਇਜਾਜ਼ਤ ਦਿੰਦੀਆਂ, ਕੁਝ ਇੱਕ states ਹੈ ਜਿਹੜੀਆਂ ਇੱਕ ਮਹੀਨਾ ਪਹਿਲਾਂ ਦਿੰਦੀਆਂ, ਔਰ ਉਹਦੇ ਵਿੱਚ ਉਹ ਤੁਹਾਨੂੰ ਪਹਿਲਾਂ ਸੈਂਪਲ ਬੈਲਟ ਭੇਜਦੇ ਆ ਕਿ ਬੈਲਟ ਹੈ ਜਿਹੜਾ this is what it is going to look like, ਔਰ ਜਾਂ ਤੁਸੀਂ ਸੈਂਪਲ ਬੈਲਟ ਆ ਜਿਹੜਾ ਉਸ ਸਟੇਟ ਦੇ ਵੈਬਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਕੋਲ ਵੋਟ ਆਉਂਦੀ ਹੈ ਬਾਈ ਮੇਲ ਵੈਨ ਯੂ ਰਿਕੁਐਸਟ। ਐਤਕੀ ਬਿਕਾਜ਼ ਆਫ ਦਾ ਪੈਂਡੈਮਿਕ, ਬਿਕਾਜ਼ ਆਫ ਕਰੋਨਾ ਵਾਇਰਸ ਹੈ ਜਿਹੜਾ ਜੋ ਬਾਈਡਨ ਹੈਜ਼ ਐਸਡ ਹਿਸ ਫਾਲੋਅਰਸ ਡੂ ਇਟ ਬਾਈ ਮੇਲਿੰਗ। ਤੁਹਾਨੂੰ ਉੱਥੇ ਆ ਕੇ ਲਾਈਨ 'ਚ ਖੜਨ ਦੀ ਲੋੜ ਨਹੀਂ ਕਿਉਂਕਿ ਤੁਹਾਡੇ ਬਿਮਾਰ ਹੋਣ ਦੇ ਚਾਂਸਸ ਹੈ ਜਿਹੜੇ ਉਹ ਵਧਣਗੇ। ਸੋ ਇਸ ਕਰਕੇ ਹੀ ਵਾਜ਼ ਐਸਕਿੰਗ ਦਾ ਪੀਪਲ ਟੂ ਨਾਟ ਟੂ ਕਮ ਇਨ, ਵੋਟ ਬਾਈ ਮੇਲ। ਹੁਣ ਜਿਹੜੀ ਮੇਲ ਇਨ ਵੋਟਿੰਗ ਆ ਉਹਦੀ ਜਿਹੜੀ ਪ੍ਰੋਸੈਸ ਹੈ ਉਹ ਇਹ ਆ ਭਈ ਵੋਟਾਂ ਜਿਹੜੀਆਂ ਉਹ 3 ਨਵੰਬਰ ਨੂੰ ਪਈਆਂ। ਹੁਣ ਉਹਦੇ 'ਚ ਵੀ ਹਰ ਇੱਕ ਸਟੇਟ ਦੇ ਆਪਣੇ ਆਪਣੇ ਕਾਨੂੰਨ ਹੈਗੇ ਆ। ਕੁਛ ਇੱਕ ਸਟੇਟਸ ਹੈ ਜਿਹੜੀਆਂ ਉਹ ਤੁਹਾਨੂੰ 3 ਦਿਨ ਵੋਟਰ ਡਿਲੀਵਰੀ ਦਿੰਦੀਆਂ, ਕੁਛ ਇੱਕ ਸਟੇਟਸ ਹੈ ਜਿਹੜੀਆਂ ਤੁਹਾਨੂੰ 1 ਹਫ਼ਤਾ ਦਿੰਦੀਆਂ। ਔਰ ਜਿਹੜਾ ਪੋਸਟ ਮਾਸਟਰ ਜਨਰਲ ਆ ਉਸ ਨੂੰ ਕੋਰਟ ਵੱਲੋਂ ਹਦਾਇਤ ਸੀ ਕਿ ਮੇਲ ਇਨ ਬੈਲਟਸ ਆ ਜਿਹੜੇ 3 ਤਰੀਕ ਨੂੰ ਉਹ ਸਾਰੇ ਹੀ ਦੇਖਣੇ ਹੈਗੇ ਆ, ਚੈੱਕ ਕਰਨੇ ਹੈਗੇ ਆ। ਪਰ ਹੁਣ ਇਸ਼ੂ ਆ ਜਿਹੜਾ ਉਹ ਇਹ ਬਣ ਗਿਆ ਉਹਦੇ ਵਿੱਚ ਭਈ ਜਿਹੜਾ ਤੁਸੀਂ ਇਫ ਆਈ ਮੇ ਸੇ ਕਿ ਦਾ ਇਸ਼ੂ ਬਿਕੇਮ ਕਿ ਵੋਟਿੰਗ ਹੈ ਜਿਹੜੀ ਉਹਨੂੰ ਸੈਪਰੇਟ ਮੇਲ ਨਾਲੋਂ ਕਰਕੇ ਟੂ ਮੇਕ ਇਟ ਰੀਚੇਬਲ ਟੂ ਬੋਰਡ ਆਫ ਇਲੈਕਸ਼ਨਸ। ਹਾਂਜੀ, ਸੋ ਹੁਣ ਇਸ਼ੂ ਇਹ ਆ ਜਾਂਦਾ ਹੈਗਾ ਆ ਜਦੋਂ ਤੁਸੀਂ ਇਹ ਗੱਲ ਦੇਖਦੇ ਆ, ਇਹਦੇ ਵਿੱਚ ਇੱਕ ਹੋਰ ਇਸ਼ੂ ਆਉਂਦਾ ਆ। ਇਸ਼ੂ ਜਿਹੜਾ ਆ ਉਹ ਇਹ ਆ ਜਾਂਦਾ ਆ ਭਈ ਵੋਟਾਂ ਆ ਜਿਹੜੀਆਂ ਉਹਨਾਂ ਨੇ ਚੱਕੀਆਂ ਚੱਕ ਕੇ ਤਾਂ ਪੋਸਟ ਆਫਿਸ ਵਾਲਿਆਂ ਨੇ ਬੋਰਡ ਆਫ ਇਲੈਕਸ਼ਨ ਨੂੰ ਡਿਲੀਵਰ ਕਰਨੀਆਂ। ਬੋਰਡ ਆਫ ਇਲੈਕਸ਼ਨ ਵਾਲਿਆਂ ਨੇ ਜਦੋਂ ਵੋਟਾਂ ਆ ਜਿਹੜੀਆਂ ਉਹ ਡਿਲੀਵਰ ਕੀਤੀਆਂ, ਉਹਨਾਂ ਦਾ ਜਿਹੜਾ ਡਿਲੀਵਰੀ ਟਾਈਮ ਆ ਦੈਟ ਵਾਜ਼ ਅਨਦਰ ਇਸ਼ੂ। ਕੁਛ ਇੱਕ ਸਟੇਟਸ ਆ ਜਿਹੜੀਆਂ ਉਹਨਾਂ ਦੀ ਜਿਹੜੀ ਕਾਊਂਟਿੰਗ ਆ ਉਹ
ਮੰਗਲਵਾਰ ਤੱਕ ਹੈਗੀ ਆ, ਜੋ ਕਿ ਅੱਜ ਦਾ ਦਿਨ ਹੈ। ਕੁਛ ਇੱਕ ਸਟੇਟਸ ਹੈ ਜਿਹੜੀਆਂ ਉਹਨਾਂ ਦੇ ਵਿੱਚ ਰੀਕਾਊਂਟਿੰਗ ਹੋ ਰਹੀ ਹੈ, ਕਿਉਂਕਿ ਲਾਅ ਆ ਉਹਨਾਂ ਦਾ। ਜਾਰਜੀਆ ਇਜ਼ ਵਨ ਆਫ them, ਵਿਸਕੌਨਸਿਨ ਇਜ਼ ਅਨਦਰ ਵਨ, ਕਿਉਂਕਿ ਉਹਨਾਂ ਦਾ ਇਹ ਆ ਪਈ ਪਰਸੈਂਟੇਜ, ਕਿੰਨੀ ਪਰਸੈਂਟੇਜ ਵੋਟ ਜਿਹੜੀ ਪਈ ਹੈਗੀ ਆ, ਉਸ ਬੇਸ ਦੇ ਉੱਤੇ ਉਹ ਦੇ ਡੂ ਇਟ। ਹੁਣ ਉਹ ਤੋਂ ਅਗਲਾ ਸਵਾਲ ਇੱਕ ਹੋਰ ਆ ਜਾਂਦਾ ਹੈ ਭਈ, ਉਹ ਜਿਹੜਾ ਸਵਾਲ ਆਉਂਦਾ ਆ ਉਹ ਇਹ ਆਉਂਦਾ ਆ ਭਈ ਆਪਣਾ, ਜਿੱਦਾਂ ਤੁਸੀਂ ਕਹਿ ਲਓ ਭਈ, ਇਫ ਆਈ ਮੇ ਸੇ, ਰੀਕਾਊਂਟਿੰਗ ਆ ਜਿਹੜੀ, ਉਹਦੇ ਵਿੱਚ ਉਹਨਾਂ ਨੇ ਕੀ ਕਰਨਾ ਹੈਗਾ ਆ, ਜਿਹੜੀਆਂ ਵੋਟਾਂ ਮਸ਼ੀਨ ਦੀਆਂ, ਉਹ ਮਸ਼ੀਨ ਆ ਜਿਹੜੀਆਂ ਸਕੈਨ ਕਰਕੇ ਹੋਈਆਂ, ਉਹ ਸਕੈਨਿੰਗ ਵਾਲੀਆਂ ਜਿਹੜੀਆਂ ਮਸ਼ੀਨਾਂ ਆ, ਉਹਨਾਂ ਨੂੰ ਉਹਨਾਂ ਨੇ ਦੁਬਾਰਾ ਕਰਨਾ ਹੁੰਦਾ ਆ। ਸੋ ਉਹਦੇ ਵਿੱਚ ਇੱਕ ਇਸ਼ੂ ਹੋਰ ਆ ਜਾਂਦਾ ਹੈ, ਦੈਟਸ ਅਨਦਰ ਇਸ਼ੂ ਦੇਅਰ। ਉਹ ਇਸ਼ੂ ਆ ਜਿਹੜਾ, ਉਹ ਇਹ ਆ ਜਾਂਦਾ ਆ ਕਿ ਆਪਣਾ ਜਿਹੜੀਆਂ ਪੇਪਰ ਬੈਲਟਸ ਆ, ਉਹ ਪੇਪਰ ਬੈਲਟਸ ਆ ਜਿਹੜੀਆਂ, ਉਹਨਾਂ ਨੂੰ ਕਿੱਦਾਂ ਤੁਸੀਂ ਹੈਂਡਲ ਕਰਦੇ ਆ। ਹੁਣ ਹਰ ਇੱਕ ਵੋਟ ਆ ਜਿਹੜੀ ਇੱਥੇ, ਉਹਦੀ ਪੇਪਰ ਟ੍ਰੇਲ ਆ। ਇੰਡੀਆ ਦੇ ਵਿੱਚ ਵੋਟਿੰਗ ਦੀ ਪੇਪਰ ਟ੍ਰੇਲ ਮੇਰਾ ਨਹੀਂ ਖਿਆਲ ਹੈਗੀ ਆ, ਬਟ ਅਗੇਨ ਆਮ ਨਾਟ ਸ਼ੋਰ, ਕਿਉਂਕਿ ਮੈਨੂੰ ਇੰਡੀਆ ਦੇ ਵਿੱਚ ਵੋਟ ਪਾਈ ਨੂੰ ਮੋਰ ਦੈਨ 35 ਈਅਰਸ ਹੋ ਗਏ ਆ। ਇੱਥੇ ਕੀ ਹੁੰਦਾ ਆ, ਜਦ ਤੁਸੀਂ ਵੋਟ ਪਾਉਣ ਜਾਂਦੇ ਆ, ਤੁਹਾਨੂੰ ਕੋਈ ਆਈਡੀ ਨਹੀਂ ਚਾਹੀਦੀ ਸਟੇਟਾਂ ਦੇ। ਉਹ ਰਿਪਬਲਿਕਨ ਕੰਟਰੋਲ ਸਟੇਟਸ ਨੇ ਇਹ ਕੀਤਾ ਹੈਗਾ ਆ ਕਿ ਆਪਣਾ ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਜਿਹੜੀ ਨਾ ਵੋਟਰ ਆਈਡੀ ਆ ਜਿਹੜੀ, ਵੀ ਤੁਸੀਂ ਜੇ ਵੋਟ ਪਾਉਣ ਚੱਲੇ ਆ, ਤੁਸੀਂ ਆਪਣੀ ਆਈਡੀ ਲੈ ਕੇ ਆਉਣੀ ਆ, ਸਟੇਟ ਇਸ਼ੂਡ ਆਈਡੀ ਔਰ ਦਾ ਪਾਸਪੋਰਟ ਔਰ ਸਮਥਿੰਗ, ਤੁਸੀਂ ਉੱਥੋਂ ਦੇ ਵਸਿੰਦੇ ਹੋ, ਯੂ ਆਰ ਲੀਗਲੀ ਦੇਅਰ ਟੂ ਵੋਟ। ਹੁਣ ਸਵਾਲ ਇਸ ਚੀਜ਼ ਦਾ ਆ ਜਾਂਦਾ ਹੈ, ਮੈਂ ਨਿਊਯਾਰਕ 'ਚ ਰਹਿੰਦਾ, ਨਿਊਯਾਰਕ ਦੇ ਵਿੱਚ ਤੁਹਾਨੂੰ ਆਈਡੀ ਦੀ ਲੋੜ ਨਹੀਂ ਹੈ। ਨਿਊਯਾਰਕ ਦੀ ਜਿਹੜੀ ਪ੍ਰੋਸੈਸ ਆ ਉਹ ਇਹ ਆ ਕਿ ਤੁਸੀਂ ਜਾਂਦੇ ਹੋ, ਜਿਹੜਾ ਮੋਰੇ ਬੰਦਾ ਬੈਠਾ ਹੈਗਾ ਜਾਂ ਕੋਈ ਲੇਡੀ ਬੈਠੀ ਹੈਗੀ ਆ, ਉਹਨਾਂ ਨੂੰ ਜਾ ਕੇ ਤੁਸੀਂ ਆਪਣਾ ਉਹਨਾਂ ਨੂੰ ਦੇਤਾ, ਤੇ ਉਹ ਉਹਨਾਂ ਨੇ ਤੁਹਾਡਾ ਐਡਰੈਸ ਪੁੱਛਣਾ, ਨੇ ਤੁਹਾਨੂੰ ਕਰਨਾ ਹੈਗਾ ਆ ਆਪਣਾ, ਕੀ ਕਹਿੰਦੇ ਹੁੰਦੇ ਆ, ਰੱਬ ਤੁਹਾਡਾ ਭਲਾ ਕਰੇ, ਡੇਟ ਆਫ ਬਰਥ ਤੁਹਾਡੀ ਪੁੱਛਦੇ ਆ, ਠੀਕ ਹੈ ਜੀ। ਉਹ ਤਿੰਨੇ ਚੀਜ਼ਾਂ ਟੈਲੀ ਹੋ ਗਈਆਂ। ਜਦ ਤਿੰਨ ਚੀਜ਼ਾਂ ਤੁਹਾਡੀਆਂ ਟੈਲੀ ਹੋ ਗਈਆਂ, ਉਹ ਤੋਂ ਬਾਅਦ ਉਹ ਜਦ ਪੰਚਨ ਕਰਦੇ ਆ, ਤੁਹਾਡਾ ਜਿਹੜਾ ਆ ਵੋਟ ਆ ਜਿਹੜੀ, ਉਸ ਵੇਲੇ ਉਹ ਪੇਪਰ ਬੈਲਟ ਆ ਜਿਹੜਾ, ਉਹ ਪ੍ਰਿੰਟ ਹੁੰਦਾ, ਉਹ ਫਿਰ ਉਹ ਤੁਹਾਨੂੰ ਸਾਈਨ ਕਰਨ ਨੂੰ ਸੌਰੀ ਕਹਿੰਦੇ ਆ, ਸਕਰੀਨ ਦੇ ਉੱਤੇ ਸਿਗਨੇਚਰ ਆਉਂਦੇ। ਜਦ ਸਿਗਨੇਚਰ ਤੁਸੀਂ ਕਰਦੇ ਆ, ਤੁਹਾਡੇ ਸਿਗਨੇਚਰ ਆ ਜਿਹੜੇ, ਉਹ ਮੈਚ ਕੀਤੇ ਜਾਂਦੇ ਆ ਉਹਦੇ ਨਾਲ, ਆਪਣੇ ਨਾਲ, ਤੁਹਾਡੇ ਜਿਹੜੇ ਉਹਨਾਂ ਦੇ ਕੋਲ ਔਨ ਰੈਕਡ ਸਿਗਨੇਚਰ ਆ। ਜਦੋਂ ਤੁਹਾਡੇ ਉਹ ਸਿਗਨੇਚਰ ਦੋਨੋਂ ਟੈਲੀ ਕਰ ਗਏ, ਫਿਰ ਉਹ ਕਲਿੱਕ ਕਰਦੇ ਆ ਤੁਹਾਡਾ ਬੈਲਟ ਪ੍ਰਿੰਟ ਕਰਨ ਨੂੰ, ਫਿਰ ਤੁਸੀਂ ਬੈਲਟ ਤੁਹਾਡਾ ਪ੍ਰਿੰਟ ਹੋ ਜਾਂਦਾ, ਪੇਪਰ ਬੈਲਟ ਤੁਹਾਨੂੰ ਦਿੰਦੇ, ਯੂ ਗੋ ਟੂ ਦਾ ਸਾਈਡ। ਉਹ ਤੋਂ ਬਾਅਦ ਤੁਸੀਂ ਸਾਈਡ ਦੇ ਉੱਤੇ ਆਪਣਾ ਕਰਦੇ ਆ ਬੈਲਟ ਦੇਖ ਕੇ, ਕਰਕੇ ਪ੍ਰਿੰਟ ਕਰਕੇ, ਤੇ ਦੈਨ ਯੂ ਡੂ ਇਟ ਆਪਣਾ ਵਾਟ ਯੂ ਕਾਲ ਸਕੈਨਿੰਗ ਤੇ ਜਾਂਦੇ ਆ। ਔਰ ਸਕੈਨਿੰਗ ਆ ਜਿਹੜੀ, ਉਹਦੀ ਪ੍ਰੋਸੈਸ, ਔਰ ਉਸ ਤੋਂ ਬਾਅਦ ਉਹ ਕੀ ਹੁੰਦਾ ਹੈਗਾ ਆ, ਕਿੱਦਾਂ ਕਾਊਂਟਿੰਗ ਹੁੰਦੀ ਆ। ਲੈਟਸ ਟੇਕ ਅ ਸਮਾਲ ਬ੍ਰੇਕ, ਆਫਟਰ ਦਾ ਬ੍ਰੇਕ ਵੀ ਆਰ ਗੋਇੰਗ ਟੂ ਟਾਕ ਅਬਾਊਟ ਦੈਟ, ਕਿ ਵਾਟ ਇਜ਼ ਦੈਟ ਪ੍ਰੋਸੈਸ ਜਿਹੜੀ ਕਿ ਸਕੈਨਿੰਗ ਤੋਂ ਬਾਅਦ ਹੁੰਦੀ ਹੈਗੀ ਆ, ਜਸਟ ਰਾਈਟ ਆਫਟਰ ਦਾ ਬ੍ਰੇਕ। ਭਰੋਸੇਮੰਦ ਅਰਲਿੰਗਟਨ ਫਿਊਲ ਸਟਾਪ ਇੰਟਰਸਟੇਟ 5 ਦੇ ਐਗਜ਼ਿਟ 208 ਅਰਲਿੰਗਟਨ ਵਾਸ਼ਿੰਗਟਨ ਸਟੇਟ ਅਤੇ ਕੈਲੀਫੋਰਨੀਆ ਵਿੱਚ ਲਾਸਟ ਹਿਲ ਟਰੈਵਲ ਸੈਂਟਰ ਰੂਟ 46 ਅਤੇ I-5 ਅਲੋਮਾ ਸਟਰੀਟ ਉੱਤੇ ਸਸਤਾ ਡੀਜ਼ਲ ਅਤੇ ਭਰੋਸੇਮੰਦ ਸਰਵਿਸ। ਔਖੇ ਸਮੇਂ ਤੇ ਆਪਣੇ ਡਰਾਈਵਰ ਭਰਾਵਾਂ ਦੇ ਨਾਲ ਮਦਦ ਲਈ ਖੜੇ ਹਾਂ। ਹਰ ਵੇਲੇ ਗੁੜ ਦੀ ਬਣਾਈ ਹੋਈ ਤਾਜ਼ੀ ਚਾਹ ਦਾ ਲੰਗਰ। ਵਧੇਰੇ ਜਾਣਕਾਰੀ ਲਈ ਬਲਵੀਰ ਸਿੰਘ ਉਸਮਾਨਪੁਰ ਨੂੰ ਕਾਲ ਕਰੋ। ਪੂਰੇ ਅਮਰੀਕਾ ਵਿੱਚ ਕਿਸੇ ਵੀ ਤਰ੍ਹਾਂ ਦੇ ਟਰੱਕ, ਟ੍ਰੇਲਰਸ, ਫਲੈਟ ਬੈਡ, ਰੈਫ੍ਰਿਜਰੇਟਰ ਐਂਡ ਡਰਾਈਵ ਵੈਨ
ਟਰੈਕਟਰ ਆਦਿ ਸੇਵਾਵਾਂ ਵਾਸਤੇ ਕਾਲ ਟ੍ਰੇਲਰ ਐਂਡ ਲੀਜ਼ਿੰਗ ਕੰਪਨੀ ਨਾਲ ਸੰਪਰਕ ਕਰੋ। ਕਾਲ ਟ੍ਰੇਲਰ ਕੋਲ 2018, 19 ਅਤੇ 20 ਦੇ ਘੱਟ ਮਾਈਲੇਜ ਵਾਲੇ ਟਰੱਕ ਖਰੀਦਣ ਵਾਸਤੇ ਉਪਲਬਧ ਹਨ। ਕਾਲ ਟ੍ਰੇਲਰ ਕੋਲ ਵੈਨਗਾਰਡ ਦੀ ਪੂਰੇ ਕੈਲੀਫੋਰਨੀਆ ਦੀ ਡੀਲਰਸ਼ਿਪ ਹੈ। ਅਸੀਂ ਸਾਰੇ ਅਮਰੀਕਾ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਾਂ। ਕਾਲ ਟ੍ਰੇਲਰ ਕੋਲ ਇਨ ਹਾਊਸ ਫਾਈਨੈਂਸਿੰਗ ਦੀ ਸੁਵਿਧਾ ਵੀ ਹੈ ਉਪਲਬਧ। ਵਧੇਰੀ ਜਾਣਕਾਰੀ ਲਈ ਧਰਮਿੰਦਰ ਰੰਧਾਵਾ ਨੂੰ 9093515220 ਅਤੇ 9092407234 ਅਤੇ ਸਿਕੰਦਰ ਸਿੰਘ ਰੰਧਾਵਾ ਨੂੰ 9092407272 ਤੇ ਸੰਪਰਕ ਕਰੋ। ਤੁਸੀਂ ਹੇਠ ਲਿਖੇ ਪਤੇ ਤੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਈਸਟ ਕੋਸਟ ਦੀ ਸ਼ਾਨਦਾਰ ਟਰੱਕਿੰਗ ਕੰਪਨੀ ਟਿੱਬੀ ਐਕਸਪ੍ਰੈਸ ਇੰਕ ਨਿਊ ਜਰਸੀ, ਪੈਨਸਿਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਪੱਕੇ ਅਤੇ ਬੈਂਕ ਐਂਡ ਫੋਰਥ ਲੋਡ ਡੈਡੀਕੇਟਡ ਰਨ ਐਂਡ ਹੁਕਅਪ ਡ੍ਰੌਪ ਦੀ ਸੁਵਿਧਾ। ਨਵੇਂ ਟਰੱਕ ਅਤੇ ਡਰਾਈਵਰਾਂ ਨੂੰ ਵਧੀਆ ਰੇਟ। 6 ਮਹੀਨੇ ਬਾਅਦ ਡਰਾਈਵਰ ਭਰਾਵਾਂ ਨੂੰ ਬੋਨਸ। ਸਵੇਰ ਤੋਂ ਸ਼ਾਮ ਤੱਕ ਲੋਕਲ ਕੰਮ ਕਰਨ ਵਾਲੇ ਡਰਾਈਵਰਾਂ ਵੀਰਾਂ ਨੂੰ $25 ਪ੍ਰਤੀ ਘੰਟਾ। ਨਿਊ ਜਰਸੀ, ਪੈਨਸਿਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਲੋਕਲ ਕੰਮ ਲਈ ਡਰਾਈਵਰ ਵੀਰ ਸੰਪਰਕ ਕਰੋ। ਕਾਲ ਹੈਪੀ ਟਿੱਬੀ 6099474777। ਇੰਡੀਅਨ, ਪਾਕਿਸਤਾਨੀ ਤੇ ਬੰਗਲਾਦੇਸ਼ੀ ਗਰੋਸਰੀ ਦਾ ਸਭ ਤੋਂ ਵੱਡਾ ਸਸਤਾ ਭੰਡਾਰ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ। ਭਾਰਤੀਆਂ ਦੇ ਗੜ ਐਡੀਸਨ ਵਿਖੇ ਤਾਜ਼ਾ ਸਬਜ਼ੀਆਂ ਤੇ ਗਰੋਸਰੀ ਤੋਂ ਇਲਾਵਾ ਹਰ ਵੇਲੇ ਨਾਲੋਂ ਨਾਲ ਰੋਟੀ, ਤਰ੍ਹਾਂ ਤਰ੍ਹਾਂ ਦੇ ਪਰੌਂਠੇ, ਸਮੋਸੇ, ਜਲੇਬੀਆਂ ਤੇ ਭਾਰਤੀਆਂ ਦੇ ਗਰਮਾ ਗਰਮ ਤਾਜ਼ਾ ਪਕਵਾਨ ਵੀ ਉਪਲਬਧ। ਨਿਊ ਜਰਸੀ ਦੇ ਜਰਸੀ ਸਿਟੀ ਵਿੱਚ ਸਭ ਸਹੂਲਤਾਂ। ਡੇਟਨ ਅਤੇ ਪੈਲਸਵੇਨੀਆ ਦੇ ਬੈਂਸਲਮ ਦੇ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ ਦੇ ਸਟੋਰ ਦੀ ਬਿਹਤਰੀਨ ਸਰਵਿਸ ਦਾ ਆਨੰਦ ਮਾਣੋ। 1700 ਔਕਟਰੀ ਰੋਡ, ਐਡੀਸਨ, NJ 08820 2975 John F. Kennedy Boulevard, Jersey City, NJ 07306 2631 Street Road, Baslam, PA 19020। ਬ੍ਰਾਊਨਸਟਾਊਨ ਮਿਸ਼ੀਗਨ ਮਿਡਵੈਸਟ ਦੀ ਨਾਮੀ ਟਰਾਂਸਪੋਰਟ ਕੰਪਨੀ ਸੰਧੂ ਟਰਾਂਸਪੋਰਟ ਕੰਪਨੀ ਮਿਡਵੈਸਟ ਟੂ ਨਾਰਥ ਈਸਟ, ਨਿਊਯਾਰਕ, ਮੈਰੀਲੈਂਡ, ਪੈਨਸਿਲਵੇਨੀਆ, ਨਿਊ ਜਰਸੀ ਅਤੇ ਟੈਕਸਸ, ਓਕਲਾਹੋਮਾ ਅਤੇ ਪੈਸੀਫਿਕ ਦੇ ਹਰ ਤਰ੍ਹਾਂ ਦੇ ਡਰਾਈ ਅਤੇ ਰੈਫਰੀਜਰੇਟਰ ਵਾਲੇ ਲੋਡ। ਮਿਸ਼ੀਗਨ ਟੂ ਇੰਡੀਅਨ ਐਪਲਸ ਲੋਕਲ ਲੋਡ ਵੱਡੀ ਗਿਣਤੀ ਵਿੱਚ ਓਨ ਆਪਰੇਟਰ ਅਤੇ ਡਰਾਈਵਰ ਵੀਰ ਸੰਪਰਕ ਕਰਨ। ਡਰਾਈਵਰ ਵੀਰਾਂ ਲਈ ਸਾਈਨ ਇਨ ਬੋਨਸ ਕਾਲ ਜੀ ਸੰਧੂ 7349312313 7346204900। 2201 ਸਾਊਥ ਯੂਨੀਅਨ ਵਿਲੇਜ, ਬੇਕਰਸਫੀਲਡ, ਕੈਲੀਫੋਰਨੀਆ ਵਿਖੇ ਪੰਜਾਬੀ ਭਰਾਵਾਂ ਦਾ ਮਨਪਾਉਂਦਾ ਫਿਊਲ ਨੰਬਰ 1 ਸਟਾਪ ਅਤੇ ਯੂਨੀਅਨ ਵਿਲੇਜ ਵੈਰਾਈਟੀ ਅਤੇ ਤਾਜ਼ੇ ਖਾਣੇ ਦਾ ਭੰਡਾਰ, ਜਿੱਥੇ ਟਰੱਕਾਂ ਵਾਲੇ ਵੀਰਾਂ ਨੂੰ ਸਸਤੇ ਰੇਟਾਂ ਤੇ ਡੀਜ਼ਲ ਅਤੇ ਖਾਣ ਪੀਣ ਦੀ ਹਰ ਤਰ੍ਹਾਂ ਦੀ ਸਹੂਲਤ, ਜਿੱਥੇ ਇੰਡੀਅਨ, ਸਪੈਨਿਸ਼ ਤੇ ਵੱਖ-ਵੱਖ ਕਿਸਮਾਂ ਦੇ ਤਾਜ਼ੇ ਫੂਡਸ ਦੀ ਸੁਵਿਧਾ। ਇੱਕ ਵਾਰ ਬ੍ਰੇਕਾਂ ਮਾਰੋ, ਫੇਰ ਬ੍ਰੇਕਾਂ ਆਪਣੇ ਆਪ ਹੀ ਲੱਗਦੀਆਂ ਰਹਿਣਗੀਆਂ। ਸਾਨੂੰ ਅਜ਼ਮਾਓ। ਵਧੇਰੇ ਜਾਣਕਾਰੀ ਲਈ ਸੁੱਖੀ ਘੁੰਮਣ ਤੇ ਜੇ ਘੁੰਮਣ ਨੂੰ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। 661 304 7500, 661 885 8858। ਭਗਤ ਵੈਲਕਮ ਬੈਕ ਟੂ ਅਮਰੀਕਨ ਪੋਲਿਟਿਕਸ ਵਿਦ ਹਰਪ੍ਰੀਤ ਸਿੰਘ ਤੂਰ। ਆਪਾਂ ਗੱਲ ਕਰ ਰਹੇ ਸੀਗੇ ਸੀ ਭਈ ਬੈਲਟ, ਤੁਹਾਡੇ ਕੋਲ ਹੁਣ ਬੈਲਟ ਆ ਗਈ ਆ। ਉਹਨਾਂ ਨੇ ਇੱਕ ਨਾ ਛੋਟੇ ਛੋਟੇ ਸੈਕਸ਼ਨ ਬਣਾਏ ਹੋਏ, ਜਿਹੜੇ ਸੈਕਸ਼ਨ ਦੇ ਉੱਤੇ ਤੁਸੀਂ ਜਾ ਕੇ ਆਪਣਾ ਮਾਰਕ ਕਰ ਸਕਦੇ ਹੋ ਕਿਹਨੂੰ ਕਿਹਨੂੰ ਵੋਟ ਪਾਉਣੀ ਹੈ, ਕਿੱਦਾਂ ਪਾਉਣੀ ਹੈ, ਕੀ ਹੈਗਾ ਕੀ ਨਹੀਂ ਹੈਗਾ, ਆਲ ਦੋਜ਼ ਲਿਟਲ ਡੀਟੇਲਸ ਐਂਡ ਐਵਰੀਥਿੰਗ। ਉਹ ਜਦ ਤੁਸੀਂ ਮਾਰਕ ਕਰ ਦਿੰਦੇ ਆ, ਦੈਨ ਯੂ ਗੋ ਟੂ ਅ ਸਕੈਨਰ। ਸਕੈਨਰ ਦੇ ਵਿੱਚ ਤੁਸੀਂ ਫੀਡ ਕਰ ਦਿੰਦੇ ਆ ਇਫ ਐਵਰੀਥਿੰਗ ਇਜ਼ ਕਰੈਕਟ ਦ ਵੇ ਦ ਸਕੈਨਰ ਇਜ਼ ਪ੍ਰੋਗਰਾਮ ਟੂ ਰੀਡ। ਸਕੈਨਰ ਨੇ ਰੀਡ ਕਰ ਲੈਣੀ ਆ, ਪੇਪਰ ਬੈਲਟ ਤੁਹਾਡੀ ਐਕਸੈਪਟ ਹੋ ਗਈ। ਉਹ ਥੱਲੇ ਇੱਕ ਬਾਕਸ ਹੈ, ਉਹਦੇ ਵਿੱਚ ਉਹ ਸਟੈਕ ਹੋ ਜਾਣਾ ਆ, ਔਰ ਉਹ ਬਾਕਸ ਆ ਜਿਹੜੇ ਦੇ ਆਰ ਕੈਪਟ ਸੀਲਡ ਬਾਕਸਿਸ ਪੇਪਰ ਟ੍ਰੇਲ, ਤਾਂ ਕਿ ਜੇ ਕੋਈ ਕੱਲ ਨੂੰ ਕਹੇ ਵੀ ਜੀ ਹਰਪ੍ਰੀਤ ਸਿੰਘ ਤੂਰ ਦੀ ਵੋਟ ਹੈ ਜਿਹੜੀ ਉਹ ਪਾਈ ਸੀ ਮੈਂ ਪਾਈ ਤਾਂ ਸੀ, ਹਰਪ੍ਰੀਤ ਨੂੰ ਤਾਂ ਚੱਲ ਗਈ ਆ ਉਹ ਮਨਜੀਤ ਨੂੰ ਜਾਂ ਰਾਜਵਿੰਦਰ ਨੂੰ ਜਾਂ ਹਰਿੰਦਰ ਨੂੰ ਜਾਂ ਵਟ ਐਵਰ ਇਟ ਇਜ਼।
So the board of election can then literally check it. So that is the process ਇੱਥੇ ਜਿਹੜੀਆਂ ਮੇਲ ਇਨ ਬੈਲਟਸ ਆ ਉਹ ਨਵੰਬਰ 3 ਨੂੰ ਸਵੇਰੇ ਜਿੱਦਾਂ ਨਵੰਬਰ 3 ਨੂੰ ਵੋਟਾਂ ਪਈਆਂ ਉਦੋਂ ਉਹ ਖੁੱਲਣੀਆਂ ਹੁਣ ਜਿਹੜੀਆਂ ਨਵੰਬਰ 3 ਨੂੰ ਵੋਟਾਂ ਉਹਨਾਂ ਨੇ ਸਟੈਕ ਕਰਕੇ ਰੱਖੀਆਂ ਉਹ ਖੁੱਲਣੀਆਂ ਉਹ ਫੀਡ ਹੋਣੀਆਂ ਸਕੈਨ ਹੋਣੀਆਂ ਜਿਹੜੀ ਵੋਟ ਨਹੀਂ ਸਕੈਨ ਹੋ ਰਹੀ ਪ੍ਰੋਪਰਲੀ ਉਹਦਾ ਇਸ਼ੂ ਆ ਜਿਹੜਾ ਉਹ ਰਿਜ਼ੋਲਵ ਕੀਤਾ ਜਾਣਾ ਉੱਥੇ ਔਰ ਉੱਥੇ ਦੋਨੋਂ ਰਿਪਬਲਿਕਨ ਤੇ ਡੈਮੋਕ੍ਰੈਟਸ ਦਾ ਇੱਕ ਇੱਕ ਬੰਦਾ ਬੈਠਾ ਹੁੰਦਾ ਐਂਡ ਦੇ ਮਿਊਚੁਅਲੀ ਡਿਸਾਈਡ ਟੂ ਡੂ ਵਟਐਵਰ ਦੇ ਵਾਂਟ ਟੂ ਡੂ ਔਰ ਨੈਕਸਟ ਸਟੈਪ ਇਹ ਜਿਹੜਾ ਇਹ ਆਉਂਦਾ ਵੀ ਜੇ ਉਹਦੇ ਵਿੱਚ ਕੋਈ ਕੰਟੈਸਟਡ ਵੋਟ ਹੈਗੀ ਆ ਦੈਨ ਦੇ ਪੁੱਟ ਇਟ ਔਨ ਦਾ ਸਾਈਡ ਫਾਰ ਲੇਟਰ ਔਨ ਕੰਟੈਸਟਡ ਵੋਟਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਲੈਟ ਅਸ ਸੇ ਵਿਨ ਔਰ ਲੂਜ਼ ਮਾਰਜਨ ਹੈ ਜਿਹੜਾ ਕੰਟੈਸਟਡ ਵੋਟਾਂ ਤੁਹਾਡੇ ਕੋਲ 2000 ਪਈਆਂ ਵਿਨ ਔਰ ਜਿਹੜਾ the margin between winner and loser is more than 5,000 they just don't care about it then ਕਿਉਂਕਿ ਉਹਨੇ ਰਿਜ਼ਲਟ ਦਾ ਕੋਈ ਫਰਕ ਨਹੀਂ ਪਾਉਣਾ ਬਟ ਜੇ ਉਹੀ 2000 ਤੋਂ ਘੱਟ ਆ ਦੈਨ ਹਰ ਇੱਕ ਵੋਟ ਆ ਜਿਹੜੀ ਦੈਟ ਮੈਟਰਸ ਔਰ ਇਸ਼ੂ ਆ ਜਿਹੜਾ ਉਹ ਇਹੀ ਹੈ ਇਸ ਵੇਲੇ ਵੀ ਇੱਥੇ ਜਿਹੜੀ ਜਦੋਜਹਿਦ ਜਿਹੜੀ ਚੱਲ ਰਹੀ ਹੈਗੀ ਆ ਉਹ ਸਿਰਫ ਤੇ ਸਿਰਫ ਦੋ ਚੀਜ਼ਾਂ ਦੀ ਚੱਲ ਰਹੀ ਆ ਇੱਕ ਤਾਂ ਇਹ ਕਿ ਇਟਸ ਵੈਰੀ ਰੇਅਰ ਕਿ ਸਿਟਿੰਗ ਪ੍ਰੈਜ਼ੀਡੈਂਟ ਲੋਸਟ Trump is the one who is sitting president and he lost the election. ਔਰ ਉਹ ਵੀ 28 ਸਾਲਾਂ ਬਾਅਦ ਇੱਕ ਨਾ ਮੇਰੇ ਦਿਮਾਗ ਦੇ ਵਿੱਚ ਆਉਂਦਾ ਆ ਪਈ ਆਪਣੇ ਨਾ ਬਾਣੀ ਦੇ ਵਿੱਚ ਆਉਂਦਾ ਆ ਛੋਟੇ ਹੁੰਦੇ ਨਾ ਭਾਈ ਸੰਤਾ ਸਿੰਘ ਉਹਨਾਂ ਦਾ ਸ਼ਬਦ ਹੁੰਦਾ ਸੀ ਜਲ ਤੇ ਥਲ ਕਰ ਥਲ ਤੇ ਹੋਊਗਾ ਉਪਤੇ ਮੇਲ ਕਰਾਵੇ ਧਰਤੀ ਤੇ ਆਕਾਸ਼ ਚੜਾਵੇ ਚੜੇ ਆਕਾਸ਼ ਗਿਰਾਵੇ ਪ੍ਰੈਜ਼ੀਡੈਂਟ ਟਰੰਪ ਦੀਆਂ ਪਾਲਿਸੀਜ਼ ਯੈਸ ਐਵਰੀਬਾਡੀ ਹੈਜ਼ देयर ओन ਪਾਲਿਸੀਜ਼ ਮੈਨੂੰ ਉਹ ਪਾਲਿਸੀ ਦੇ ਨਾਲ ਕੋਈ ਲੈਣ ਦੇਣ ਨਹੀਂ ਮੈਨੂੰ ਪਸੰਦ ਨਹੀਂ ਸੀ ਆਈ ਹੈਵ ਨੋ ਪ੍ਰੋਬਲਮ ਵਿਦ ਦੈਟ ਪਰ ਮੇਰੀ ਜਿਹੜੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਸੀਗੀ ਸੀ ਉਹ ਇਹ ਸੀਗੀ ਸੀ ਕਿ ਹੀ ਨੈਵਰ ਟ੍ਰੀਟਡ ਅ ਫੈਲੋ ਹਿਊਮਨ ਐਜ਼ ਅ ਹਿਊਮਨ ਸਪੈਸ਼ਲੀ ਜੇ ਤੁਸੀਂ ਕਲਰ ਵਾਲੇ ਹੋ ਔਰ ਇੱਕ ਚੀਜ਼ ਸਾਨੂੰ ਜਿਹੜੀ ਉਹ ਬਿਲਕੁਲ ਨਹੀਂ ਭੁੱਲਣੀ ਚਾਹੀਦੀ ਕਿ ਇਹ ਜਿਹੜੀ ਇਲੈਕਸ਼ਨ ਹੈਗੀ ਹੈ ਇਹਦੇ ਉੱਤੇ ਇੱਕ ਕਿਸਮ ਦੀ ਮੋਹਰ ਲੱਗੀ ਆ ਪਹਿਲਾਂ we had President Barack Obama who was also African American ਉਹਦੀ ਜਿਹੜੀ ਮੰਮੀ ਆ she was ਆਪਣਾ ਡੈਡੀ ਆ ਕੀਨੀਆ ਤੋਂ ਸੀ ਮਾਮ ਉਹਦੀ ਜਿਹੜੀ ਸੀਗੀ ਸੀ she was American female white lady ਹੁਣ ਸਾਡੇ ਕੋਲ ਹੈਗੇ ਆ ਜੀ ਆਪਣਾ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਆ ਜਿਹੜੀ ਉਹ ਐਕਚੁਅਲੀ ਹੈਗੀ ਆ ਪਈ ਯਾ her mom is from ਕੀ ਕਹਿੰਦੇ ਹੁੰਦੇ ਆ ਬੰਬੇ ਔਰ ਜਿਹੜਾ ਹੈਗਾ ਆ ਉਹਦਾ ਡੈਡੀ ਆ ਹੀ ਜਮੇਕਨ ਅੱਛਾ ਹੁਣ ਸਾਡੇ ਜਿਹੜੇ ਬੰਦੇ ਹੈਗੇ ਆ ਕਈ ਬੰਦੇ ਆ ਜਿਹੜੇ ਨਾ ਉਹ ਇਸ ਚੀਜ਼ ਦੇ ਉੱਤੇ ਬੜੇ ਖੁਸ਼ ਆ ਪਈ ਜੀ ਕਮਲਾ ਹੈਰਿਸ ਆ ਜਿਹੜੀ she is Asian yes she is Asian for me and there are two factors to it it's not that I'm not happy with her win. Let me put it down first that I'm really happy about it. There are reasons for that, and I'm definitely going to discuss that. But she never claimed herself as Asian till she got picked up as a vice president. Number one. Number two, when she was an attorney general in California. At that time, she actually did not let ਸਿੱਖਾਂ ਨੂੰ ਸਾਨੂੰ ਜਿਹੜੇ ਕੈਲੀਫੋਰਨੀਆ ਦਾ ਜਿਹੜੇ ਮਹਿਕਮਾ ਹੈਗਾ ਹੈ ਨਾ ਕਰੈਕਸ਼ਨ ਦਾ ਕਰੈਕਸ਼ਨ ਮਹਿਕਮੇ ਦੇ ਵਿੱਚ ਇਹ they were not allowing ਸਿੱਖਾਂ ਨੂੰ ਉਹਦੇ ਵਿੱਚ ਸਰਵ ਕਰਨ ਦੀ ਇਜਾਜ਼ਤ ਨਹੀਂ ਸੀ and Kamala Harris actually protected that policy so ਇਸ ਕਰਕੇ ਜਿਹੜੇ ਆਪਣੇ ਕਾਫੀ ਸਿੱਖ ਆ ਜਿਹੜੇ ਨਾ ਉਹ ਇਸ ਗੱਲੋਂ ਨਾਰਾਜ਼ ਹੈਗੇ ਆ yes I'm one of them no doubt about it but at the same time ਕਈ ਵਾਰੀ ਨਾ ਤੁਹਾਨੂੰ you have to look at a bigger picture ਅਸੀਂ ਜਦ ਇਸ ਇਸ਼ੂ ਲੈ ਕੇ ਦੇਖਦੇ ਹਾਂ ਅਸੀਂ ਸਿਰਫ ਆਪਣਾ ਇਸ਼ੂ ਲੈ ਕੇ ਦੇਖ ਰਹੇ ਹੈਗੇ ਇੰਡੀਵਿਜੂਅਲ ਕਮਿਊਨਿਟੀ ਦਾ ਔਰ ਸਾਡੀ ਕਮਿਊਨਿਟੀ ਆ ਜਿਹੜੀ ਅਸੀਂ ਵੋਟਾਂ ਵੀ ਨਹੀਂ ਪਾਉਂਦੇ ਅਸੀਂ ਪੋਲੀਟੀਕਲੀ ਐਕਟਿਵ ਵੀ ਨਹੀਂ ਹੈਗੇ ਸੋਸ਼ਲੀ ਅਸੀਂ ਐਕਟਿਵ ਨਹੀਂ ਹੈਗੇ ਔਰ ਅਸੀਂ ਨਾ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਬਿਨਾਂ ਐਕਟੀਵਿਟੀਜ਼ ਦੀਆਂ ਸਭ ਕੁਝ ਮਿਲ ਜਾਏ ਹਾਂ ਵੀ ਆਰ ਗੁੱਡ ਡੋਨੇਟਰਸ
ਅਸੀਂ ਪੈਸੇ ਬਹੁਤ ਦਿੰਦੇ ਹਾਂ, ਔਰ ਉਹ ਪੈਸੇ ਆ ਜਿਹੜੇ ਅਸੀਂ ਭਾਲਦੇ ਆ ਵੀ ਉਹ ਪੈਸਿਆਂ ਦੇ ਸਿਰ ਦੇ ਉੱਤੇ ਸਾਨੂੰ ਸਾਡੀਆਂ ਜਿਹੜੀ ਜਿਹੜੀ ਸਾਡੀ ਚੀਜ਼ ਆ ਉਹ ਸਾਨੂੰ ਜਾਣੀ ਕਿ ਵੀ ਮਿਲ ਜਾਵੇ ਜੋ ਅਸੀਂ ਡਿਜ਼ਰਵ ਕਰਦੇ ਹਾਂ। ਹੁਣ ਸਵਾਲ ਇਹ ਆ ਵੀ ਹਾਊ somebody else knows ਕਿ ਅਸੀਂ ਕੀ ਡਿਜ਼ਰਵ ਕਰਦੇ ਕੀ ਨਹੀਂ ਕਰਦੇ, ਠੀਕ ਹੈ ਨਾ। ਔਰ ਪਾਲਿਸੀ ਜਿਹੜੀਆਂ ਕੋਈ ਵੀ ਪਾਲਿਸੀ ਹੁੰਦੀ ਹੈ ਗਵਰਨਮੈਂਟ ਦੀ, ਉਹ ਪਾਲਿਸੀ ਚੇਂਜ ਕਰਨੇ ਨੂੰ ਟਾਈਮ ਲੱਗਦਾ ਹੁੰਦਾ, ਐਂਡ there is no doubt about it। ਅਸੀਂ ਇੱਥੇ ਨਿਊਯਾਰਕ ਦੇ ਵਿੱਚ ਕਰਵਾਈ ਆ, ਐਂਡ there it took progressively steps। 2000 ਤੇ 6 ਦੇ ਵਿੱਚ ਮੇਰਾ ਖਿਆਲ ਆ ਵੀ ਪਹਿਲਾ ਨਿਊਯਾਰਕ ਸਿਟੀ ਕੌਂਸਲ ਦੇ ਵਿੱਚ ਲਾ ਪਾਸ ਹੋਇਆ ਸੀਗਾ ਸੀ, ਔਰ ਉਸ ਤੋਂ ਬਾਅਦ ਅੱਗੇ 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 ਜਿਉਂ-ਜਿਉਂ ਅਸੀਂ ਤੁਰਦੇ ਗਏ ਹੈਗੇ ਆ, ਉਹਦੇ ਵਿੱਚ ਇੱਕ ਇੱਕ ਸਟੈਪ ਕਰਕੇ 2018 ਦੇ ਵਿੱਚ ਵੀ ਗॉट ਦਾ ਫਾਈਨਲ ਓਕੇ ਇਨ ਨਿਊਯਾਰਕ ਸਟੇਟ। ਸੋ ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਤਕਰੀਬਨ 14 ਤੋਂ 18 ਸਾਲ ਲੱਗੇ, ਔਰ ਮੈਨੂੰ ਅਜੇ ਤੱਕ ਚੇਤਾ ਆ ਵੀ 1992 91 ਦੇ ਵਿੱਚ ਜਦੋਂ ਨਿਊਯਾਰਕ ਸਿਟੀ ਦੇ ਮੇਅਰ ਦੀ ਇਲੈਕਸ਼ਨ ਸੀਗੀ ਸੀ, ਡੇਵਿਡ ਡਿੰਕਨ ਵਾਸ ਦਾ ਮੇਅਰ ਐਟ ਦੈਟ ਟਾਈਮ, ਔਰ ਉਹ ਰੀ ਇਲੈਕਸ਼ਨ ਵਾਸਤੇ ਆਪਣੇ ਬੜੇ ਗੁਰੂ ਘਰ ਜਿਹੜਾ ਹੈਗਾ ਰਿਚਮੰਡ ਹਿੱਲ ਸਿੱਖ ਕਲਚਰ ਸੁਸਾਇਟੀ ਉੱਥੇ ਆਏ ਸੀ, ਔਰ ਆਈ ਵਾਸ ਆਨਰਡ ਟੂ ਟਾਈ ਅ ਟਰਬਨ ਔਨ ਹਿਜ਼ ਹੈਡ। ਉਹਨਾਂ ਦੇ ਸਿਰ ਦੇ ਉੱਤੇ ਜਾਂ ਪੱਗ ਬੰਨੀ ਸੀ, ਉਹਦਾ ਜਿਹੜਾ ਕਾਰਨ ਸੀਗਾ ਸੀ ਉਹ ਇਹ ਸੀਗਾ ਸੀ ਕਿ ਉਹਨਾਂ ਨੂੰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਵੀ ਭਾਈ ਆਹਾ ਸਾਡਾ ਪਹਿਰਾਵਾ ਆ, ਔਰ ਸਾਨੂੰ ਇਸੇ ਪਹਿਰਾਵੇ ਦੇ ਨਾਲ NYPD ਦੇ ਵਿੱਚ ਸਰਵ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਐਂਡ ਦੈਟਸ ਹਾਊ ਵੀ ਗॉट ਇਟ। ਸੋ ਕੈਲੀਫੋਰਨੀਆ ਦਾ ਲਾਅ ਆ ਜਿਹੜਾ ਉਹ ਇਟ ਵਾਸ ਨੈਵਰ ਚੇਂਜਡ, ਐਂਡ ਸ਼ੀ ਵਾਸ ਇੰਪਲੀਮੈਂਟਿੰਗ ਦੈਟ ਲਾਅ ਆਫ ਦਾ ਲੈਂਡ। Yes, she could have been more considerate how to tackle it politically. Maybe she was not. That's again for something, ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਇਸ ਚੀਜ਼ ਦੀ ਅਹਿਮੀਅਤ ਹੈ ਉਹ ਇਹ ਆ ਕਿ ਤੁਹਾਡੀਆਂ ਤੇ ਸਾਡੀਆਂ ਬੇਟੀਆਂ, ਜਦ ਬਰਾਕ ਓਬਾਮਾ ਬਣਿਆ ਸੀ ਮੈਂ ਬੇਟਿਆਂ ਦੀ ਗੱਲ ਕੀਤੀ ਸੀ, ਇਸ ਵੇਲੇ ਕਮਲਾ ਹੈਰਿਸ ਬਿਕੇਮ ਵਾਈਸ ਪ੍ਰੈਜ਼ੀਡੈਂਟ, ਮੈਂ ਬੇਟੀਆਂ ਦੀ ਗੱਲ ਕਰ ਰਿਹਾ ਹੈਗਾ। They actually can look at that and then they can say okay, yes, if she can do it we can do it। और हमेशा कभी नहीं ये चीज भूलनी चाहिए कि if you want to reach really high in your life you got to shoot for the stars। ਉਹ ਕਹਿੰਦੇ ਹੁੰਦੇ ਆ ਭਈ ਤਾਰਿਆਂ ਦੇ ਉੱਤੇ ਨਿਗਾਹ ਰੱਖੋਗੇ ਤਾਂ ਚੰਦਰਮਾ ਤੇ ਤਾਂ ਲੈਂਡ ਕਰੋਗੇ ਹੀ। So that's a big achievement for the community, for South Asians as well as any minority community ਜਿਹੜੀ ਕਿ ਇਸ ਚੀਜ਼ ਦੇ ਵਿੱਚ ਇਨਵੋਲਵ ਹੈਗੀ ਆ। ਹੁਣ ਅਗਲਾ ਇਸ਼ੂ ਆ ਜਾਂਦਾ ਹੈਗਾ ਆ ਭਈ ਇੱਕ ਜਿਹੜਾ ਆਪਣਾ ਇਸ ਵੇਲੇ ਇੱਕ ਇੱਥੇ ਨਾ ਟ੍ਰੈਡੀਸ਼ਨ ਆ, ਕਾਨੂੰਨ ਨਹੀਂ ਹੈ ਟ੍ਰੈਡੀਸ਼ਨ ਹੈ, ਕਿ ਜਿਹੜਾ ਸਿਟਿੰਗ ਪ੍ਰੈਜ਼ੀਡੈਂਟ ਆ ਜਦੋਂ ਇਲੈਕਸ਼ਨ ਲੂਜ਼ ਕਰਦਾ ਨਾ, ਉਹ ਇਲੈਕਸ਼ਨ ਹੈ ਜਿਹੜੀ ਉਹ ਕੰਸੀਡ ਕਰਦਾ, ਯਾਨੀ ਕਿ ਭਈ ਉਹ ਟੀਵੀ ਦੇ ਉੱਤੇ ਜਾ ਕੇ ਜਾਂ ਰੇਡੀਓ ਹੁੰਦੇ ਰੇਡੀਓ ਦੇ ਉੱਤੇ ਜਾ ਕੇ ਤਾਂ ਉਹ ਅਨਾਉਂਸ ਕਰ ਦਿੰਦਾ ਹੁੰਦਾ ਸੀ ਵੀ ਠੀਕ ਹੈ ਜੀ ਵੀ ਇਲੈਕਸ਼ਨ ਹੋ ਗਈ ਆ ਵੀ ਮੈਂ ਹਾਰ ਗਿਆ ਹੈਗਾ ਆ, ਤੇ ਦੂਜਾ ਕੈਂਡੀਡੇਟ ਹੈ ਜਿਹੜਾ ਹੀਜ਼ ਵਿਨਰ, ਔਰ ਉਹਨੂੰ ਕੰਗ੍ਰੈਚੁਲੇਟ ਕਰ ਦਿੰਦੇ ਤਾਂ ਉਹਨੂੰ ਵਾਈਟ ਹਾਊਸ ਸਾਦੇ ਹੁੰਦੇ ਸੀ ਵੀ ਆ ਜਾ ਭਾਈ ਆ ਕੇ ਤਾਂ ਅਸੀਂ ਟ੍ਰਾਂਜੀਸ਼ਨ ਦੀ ਪ੍ਰੋਸੈਸ ਸ਼ੁਰੂ ਕਰੀਏ। ਟ੍ਰਾਂਜੀਸ਼ਨ ਦਾ ਮਤਲਬ ਇਹ ਆ ਕਿ ਜਿਹੜਾ ਪ੍ਰੈਜ਼ੀਡੈਂਟ ਇਸ ਵੇਲੇ ਬੈਠਾ ਉਹਦੇ ਆਪਣੇ ਬੰਦੇ ਹੁੰਦੇ ਆ ਜਿਹੜੇ ਹਾਇਰ ਪੋਸਟ ਦੇ ਉੱਤੇ ਹੁੰਦੇ ਆ, ਉਹਨਾਂ ਦੀਆਂ ਆਪਣੀਆਂ ਪ੍ਰਾਇੋਰਟੀਜ਼ ਆ, ਟਰੰਪ ਦੀਆਂ ਆਪਣੀਆਂ ਪ੍ਰਾਇੋਰਟੀਜ਼ ਸੀ, ਜੋ ਬਾਈਡਨ ਦੀਆਂ ਆਪਣੀਆਂ ਪ੍ਰਾਇੋਰਟੀਜ਼ ਆ। ਔਰ ਹੁੰਦਾ ਕੀ ਹੈਗਾ ਆ ਉਹਦੇ ਵਿੱਚ ਇੱਕ ਚੀਜ਼ ਜਿਹੜੀ ਕਿ ਉਹ ਇਹ ਆ ਭਈ there are more close to like 4 to 5,000 positions, higher positions ਜਿਹੜੀਆਂ ਕਿ ਪਾਲਿਸੀਜ਼ ਨੂੰ ਇੰਪਲੀਮੈਂਟ ਕਰਦੀਆਂ। ਉਹ ਪਾਲਿਸੀਜ਼ ਇੰਪਲੀਮੈਂਟ ਕਰਨ ਵਾਸਤੇ ਉਹ ਚਾਹੀਦਾ ਹੁੰਦਾ ਆ ਆਪਣਾ ਬੰਦੇ ਆ ਜਿਹੜੇ ਤੁਹਾਡੇ ਨਾ ਵੀ ਭਾਈ ਇਹਨਾਂ ਬੰਦਿਆਂ ਨੂੰ ਅਸੀਂ ਅਪੁਆਇੰਟ ਕਰਨਾ ਹੈਗਾ, these are the people who are going to implement my policies, not the policies of who just lost the election। ਹੁਣ ਜਿਹੜੀ ਅੱਜ ਦੀ ਡੇਟ ਦੇ ਵਿੱਚ ਇੱਕ ਤਾਂ ਕਾਊਂਟਿੰਗ ਦਾ ਤੁਹਾਨੂੰ ਰੀਜ਼ਨ ਦੱਸਿਆ ਵੀ ਕਿਉਂ ਇਸ ਵੇਲੇ ਤੱਕ ਜਿਹੜੇ ਦੇ ਆਰ ਸਟਿਲ ਨਾਟ ਦੇਅਰ। ਉਸ ਤੋਂ ਅਗਲਾ ਜਿਹੜਾ ਰੀਜ਼ਨ ਹੈਗਾ ਆ ਉਹ ਇਹ ਆ ਕਿ ਜਿਹੜੀ ਨਾ ਪ੍ਰੈਜ਼ੀਡੈਂਟ ਟਰੰਪ ਇਸ ਵੇਲੇ ਬੈਠੇ ਹੈਗੇ ਆ, there are few
theories behind it. Okay, ਇੱਕ ਆ ਜਿਹੜੀ ਕਿ ਅਜੇ ਤੱਕ yes it has not been debated publicly, ਜਿਹੜੀ ਮੈਂ ਬਣਾਈ ਆ ਕਿ ਜਾਰਜੀਆ ਦੇ ਵਿੱਚ 2 ਸੈਨੇਟਰਸ ਆ, ਸੈਨੇਟਰ ਨੂੰ ਹੋ ਜਾਂਦੇ ਆ ਤਾਂ ਸੈਨੇਟ ਹੈ ਜਿਹੜੀ ਉਹ ਡੈਮੋਕ੍ਰੈਟਸ ਨੂੰ ਜਾਂਦੀ ਆ, ਜੇ ਉਹ ਰਿਪਬਲਿਕਨਸ ਕੋਲ ਰਹਿੰਦੇ ਆ ਤਾਂ ਸੈਨੇਟ ਹੈ ਜਿਹੜੀ ਉਹ ਰਿਪਬਲਿਕਨਸ ਕੋਲ ਰਹਿੰਦੀ ਆ। ਉਹਦਾ ਮਤਲਬ ਇਹ ਆ ਵੀ ਇਸ ਵੇਲੇ ਡੈਮੋਕ੍ਰੈਟਸ ਕੋਲ ਹਾਊਸ ਹੈ ਤੇ ਵਾਈਟ ਹਾਊਸ ਆ ਜਾਣਾ ਆ, ਅਜੇ ਆਇਆ ਨਹੀਂ ਹੈ, 20 ਜਨਵਰੀ ਤੋਂ ਬਾਅਦ ਹੋਣਾ। ਬਟ ਜੇ ਸੈਨੇਟ ਵੀ ਚੱਲ ਜਾਂਦੀ ਹੈ ਤਾਂ 3 ਹੀ ਜਿਹੜੀਆਂ ਆ ਉਹ ਡੈਮੋਕ੍ਰੈਟਸ ਕੋਲ ਹੋਣਗੀਆਂ, ਹਾਊਸ, ਸੈਨੇਟ ਐਂਡ ਪ੍ਰੈਜ਼ੀਡੈਂਟਸ਼ਿਪ। ਉਹਦੇ ਨਾਲ ਜਿਹੜਾ ਨਾ ਪਾਲਿਸੀਜ਼ ਜਿਹੜੀਆਂ ਤੁਸੀਂ ਇੰਪਲੀਮੈਂਟ ਕਰਨੀਆਂ ਉਹਦਾ ਫਰਕ ਪੈਂਦਾ। ਇੱਥੋਂ ਤੱਕ ਕਿ ਮਿਚ ਮਕਾਨਲ ਆ ਜਿਹੜਾ, ਮੈਂ ਆਈ ਆਲਵੇਜ਼ ਸੇ ਕਿ ਆਈ ਡੋਂਟ ਲਾਈਕ ਹਿਮ ਬਟ ਆਈ ਲਵ ਹਿਮ। ਕਾਰਨ ਇਹ ਆ ਕਿ ਹੀ ਅੰਡਰਸਟੈਂਡਸ ਕਿ ਮੈਂ ਪੋਲੀਟੀਕਲੀ ਕਿੱਥੇ ਕੀ ਕਰਨਾ ਟੂ ਰਿਟੇਨ ਹਿਜ਼ ਪੋਜੀਸ਼ਨ ਇਨ ਪਾਵਰ, ਟੂ ਸਟੇ ਇਨ ਪਾਵਰ। ਜਾਰਜੀਆ ਦੇ ਵਿੱਚ ਕਿਉਂਕਿ ਰਨ ਆਫ ਹੋਣੀ ਆ, ਔਰ ਉਹ ਰਨ ਆਫ ਦੇ ਵਿੱਚ ਹੀ ਟੂ ਵਿਨ ਐਟ ਲੀਸਟ 1, ਜੇ ਦੋਨੋਂ ਨਹੀਂ, ਕਿਉਂਕਿ ਇੱਕ ਦੇ ਨਾਲ ਉਹਨੂੰ ਫਰਕ ਨਹੀਂ ਪੈਂਦਾ, ਜੇ ਉਹ ਦੋਨੋਂ ਲੂਜ਼ ਕਰ ਜਾਂਦਾ ਦੈਨ ਹੀ ਲੂਜ਼ਸ ਹਿਜ਼ ਮੈਜੋਰਟੀ ਪੋਜੀਸ਼ਨ। He is actually betting on that ਕਿ to stay in power in Georgia, ਜਿਹੜੇ ਟਰੰਪ ਦੇ ਸਪੋਰਟਰ ਆ, he needs those supporters to out in January, ਜਦੋਂ ਮੁੜ ਕੇ ਆਪਣਾ casting of the votes ਹੋਣੀ ਹੈਗੀ ਹੈ। ਔਰ ਉਹਦੇ ਵਾਸਤੇ he cannot go against Trump. That's Mitch McConnell. Typical Mitch McConnell doing cold political calculations. ਔਰ ਇਸ ਦੇ ਨਾਲ ਹੀ ਜਿਹੜਾ ਅਗਲਾ ਇੱਕ ਆ ਜਾਂਦਾ ਹੈਗਾ ਆ ਵੀ ਉਹਦੇ ਇਲਾਵਾ ਜਿਹੜੇ ਟਰੰਪ ਹੈਗਾ ਆ, ਟਰੰਪ still wants to retain control on his followers. ਆਪਾਂ ਇੱਕ ਬ੍ਰੇਕ ਲਈਏ, ਬ੍ਰੇਕ ਤੋਂ ਬਾਅਦ we are going to talk about it ਕਿ ਰੀਜ਼ਨ ਕੀ ਆ and what is going on behind the scenes. So right after the break we'll talk about it. ਭਗਤੀ ਦਾ ਘਰ ਅਤੇ ਸਿੱਖੀ ਦਾ ਵਿਹੜਾ ਗੁਰਦੁਆਰਾ ਸੰਤ ਸਾਗਰ, ਜੋ ਅੰਮ੍ਰਿਤਸਰ ਤੋਂ ਧਾਰਮਿਕ ਅਤੇ ਵਿਦਿਆ ਵੰਡਣ ਦੇ ਸੁਪਨੇ ਨਾਲ ਨਿਊਯਾਰਕ ਦੇ ਗੁਰੂ ਘਰ ਤੋਂ ਸਿੱਖੀ ਦੇ ਪ੍ਰਚਾਰ ਵਾਸਤੇ ਕੈਲੀਫੋਰਨੀਆ ਦੇ ਸੈਕਰਾਮੈਂਟੋ ਵਿੱਚ ਵੀ ਕੌਮ ਨੂੰ ਸਿੱਖੀ ਨਾਲ ਜੋੜਨ ਲਈ ਸੇਧ ਦੇ ਰਿਹਾ। ਗੁਰੂ ਘਰ ਦੇ ਉਪਰਾਲਿਆਂ, ਅੰਮ੍ਰਿਤਸਰ ਦੇ ਵਿਦਿਆ ਕੇਂਦਰ ਅਤੇ ਸੈਕਰਾਮੈਂਟੋ ਦੇ ਗੁਰੂ ਘਰ ਨਾਲ ਜੁੜਨ ਵਾਸਤੇ ਭਾਈ ਸੱਜਣ ਸਿੰਘ ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਸੈਕਰਾਮੈਂਟੋ ਵਿੱਚ ਭਾਈ ਨਰਿੰਦਰ ਸਿੰਘ ਹੁੰਦਲ ਨਾਲ ਸੰਪਰਕ ਕਰਨ ਲਈ ਹੇਠ ਲਿਖੇ ਨੰਬਰਾਂ ਤੇ ਕਾਲ ਕਰੋ। S&S ਬ੍ਰੋਕਰਸ ਇਨਕਾਰਪੋਰੇਸ਼ਨ ਨਿਊ ਜਰਸੀ ਦੀ ਪੂਰੀ ਤਰ੍ਹਾਂ ਲਾਇਸੈਂਸ ਪ੍ਰਾਪਤ ਕੰਪਨੀ, ਸਮੇਂ ਤੇ ਡਿਲੀਵਰੀ ਲਈ ਵਚਨਬੱਧ। ਕੰਪਨੀ ਦਾ ਤਜਰਬਾ ਕੰਪਨੀ ਨੂੰ ਬਾਕੀਆਂ ਤੋਂ ਅਲੱਗ ਕਰਦਾ ਹੈ। ਗ੍ਰਾਹਕਾਂ ਦੀ ਸਹੂਲਤ ਲਈ ਸ਼ਿਪਿੰਗ ਦਰ ਵਿੱਚ ਭਾਰੀ ਡਿਸਕਾਊਂਟ ਦਿੱਤਾ ਜਾਂਦਾ ਹੈ। ਕੰਪਨੀ ਦਾ ਮਿਸ਼ਨ ਪ੍ਰੀਮੀਅਮ ਟਰਾਂਸਪੋਰਟ ਸੇਵਾਵਾਂ ਪ੍ਰਦਾਨ ਕਰਨਾ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 120 ਵੁੱਡ ਐਵਨਿਊ ਸਾਊਥ, ਸੂਟ 605, ਐਸਲੀਨ, ਨਿਊ ਜਰਸੀ 08830 ਅਤੇ ਕਾਲ ਕਰੋ 201 259 9223। ਐਕਸੈਸ ਸੋਲਿਊਸ਼ਨ ਗਰੁੱਪ, ਸ਼ੈਡ, ਸਕੈਫੋਲਡਿੰਗ ਅਤੇ ਹੋਇਸਟ। ਪੰਜਾਬੀਆਂ ਦੀ ਨਿਊਯਾਰਕ ਵਿੱਚ ਇਮਾਰਤ ਸਾਜ਼ੀ ਦੀਆਂ ਲੋੜਾਂ ਦੇ ਲਈ ਵੱਡੀ ਕੰਪਨੀ ਐਕਸੈਸ ਸੋਲਿਊਸ਼ਨ ਗਰੁੱਪ, ਜੋ ਪ੍ਰੋਵਾਈਡ ਕਰਵਾਉਂਦੇ ਨੇ ਪਾਈਪਸ, ਸਕੈਫੋਲਡਿੰਗ, ਸਾਈਡ ਵਾਕ ਸ਼ੈਡ, ਐਨਕਲੋਜ਼ਰ, ਹੋਇਸਟ, ਐਲੀਵੇਟਰ, ਪਲੇਟਫਾਰਮ, ਸ਼ੋਰਿੰਗ ਤੇ ਡੈਬਰੀ ਸ਼ੋਇਟ। ਕੰਸਟਰਕਸ਼ਨ ਕੰਪਨੀਆਂ ਦੇ ਵਿੱਚ ਭਰੋਸੇਮੰਦ ਗਰੁੱਪ ਦਾ ਫਾਇਦਾ ਉਠਾਉਣ ਵਾਸਤੇ ਭੁਪਿੰਦਰ ਸਿੰਘ ਬੋਪਰਾਏ ਨੂੰ 212 321 0045 ਤੇ ਕਾਲ ਕਰੋ। ਐਕਸੈਸ ਸੋਲਿਊਸ਼ਨ ਗਰੁੱਪ। ਗਲੋਬਲ ਫਰਾਈਟ ਕਰੀਅਰ ਇੰਕ, ਟਰੱਕਿੰਗ ਦੀਆਂ ਇੱਕੋ ਛੱਤ ਥੱਲੇ ਸਾਰੀਆਂ ਸੇਵਾਵਾਂ। ਟਰੱਕ ਰਿਪੇਅਰ, 24 ਘੰਟੇ ਰੋਡ ਸਰਵਿਸ, ਵਰਲਡ ਵਾਈਡ ਟਰੱਕ ਟ੍ਰੇਲਰ ਲੀਜ਼ ਐਂਡ ਸੇਲ, ਜਿਸ ਵਿੱਚ ਰੀਫਰ, ਡਰਾਈਵਰ ਵੈਨ, ਫਲੈਟ ਬੈਡ, ਟਰੈਕਟਰ ਸਭ ਸ਼ਾਮਿਲ ਨੇ। ਗਲੋਬਲ ਫਰਾਈਟ ਔਨ ਆਪਰੇਟਰਾਂ ਅਤੇ ਡਰਾਈਵਰਾਂ ਨੂੰ ਵੀ ਹਾਇਰ ਕਰਦਾ ਹੈ। ਵਧੇਰੀ ਜਾਣਕਾਰੀ ਲਈ ਅਵਤਾਰ ਸਿੰਘ ਵੜਿੰਗ ਨੂੰ
ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਇਹ ਵੀ ਇੱਕ ਰੱਬ ਦੇ ਬੰਦਿਆਂ ਦਾ ਘਰ ਹੈ, ਜਿੱਥੇ ਸਿਰਫ ਇੱਕ ਧਰਮ ਤੇ ਜਾਤ ਹੈ, ਇਨਸਾਨੀਅਤ, ਜਿੱਥੇ ਕੋਈ ਵੱਡਾ ਤੇ ਛੋਟਾ ਨਹੀਂ, ਜਿੱਥੇ ਖੁਸ਼ੀਆਂ ਇੱਕੋ ਜਿਹੀਆਂ ਵੰਡੀਆਂ ਜਾਂਦੀਆਂ ਨੇ। ਬੌਧਿਕਤਾ ਦਾ ਵਿਕਾਸ ਰੱਬ ਦੇ ਹੱਥ ਹੈ, ਪਰ ਰੱਬ ਦੇ ਜੀਆਂ ਦੀ ਸੰਭਾਲ ਤਾਂ ਬੰਦਾ ਹੀ ਕਰ ਸਕਦਾ ਹੈ। ਅਜਿਹੀ ਇੱਕ ਮਿਸਾਲ ਅਮਰੀਕਾ ਦੇ ਮੈਰੀਲੈਂਡ ਵਿਖੇ ਸੈਂਟਰ ਫॉर ਸੋਸ਼ਲ ਚੇਂਜ। ਵਿਜ਼ਿਟ ਔਰ ਕਾਲ। more information ਜੈਸੀ ਸਿੰਘ and ਸਾਜਿਦ ਤਰਾਰ। ਪੰਜਾਬੀਆਂ ਦੇ ਦਿਲ ਸਟਾਕਟਨ ਵਿਖੇ ਟਰੱਕ ਡਰਾਈਵਰ ਭਰਾਵਾਂ ਲਈ ਸਹੂਲਤਾਂ ਭਰਿਆ ਵੈਨਕੋ ਟਰੱਕ ਐਂਡ ਆਟੋ ਪਲਾਜ਼ਾ, ਜਿੱਥੇ ਟਰੱਕ ਡਰਾਈਵਰ ਵੀਰਾਂ ਲਈ ਸਸਤੇ ਅਤੇ ਭਰੋਸੇਮੰਦ ਰੇਟ ਤੇ ਡੀਜ਼ਲ ਅਤੇ ਹੋਰ ਸਮਾਨ 24 ਘੰਟੇ ਉਪਲਬਧ ਹੈ। ਟਰੱਕਾਂ ਨੂੰ ਪਾਰਕ ਕਰਨ ਤੇ ਡਰਾਈਵਰ ਵੀਰਾਂ ਵਾਸਤੇ ਆਧੁਨਿਕ ਤੇ ਸਾਫ਼ ਸੁਥਰੇ ਸ਼ਾਵਰ, ਖਾਣ ਪੀਣ ਦੇ ਤਾਜ਼ੇ ਫੂਡ ਦੀ ਸੁਵਿਧਾ, ਹਾਈਵੇ ਦੇ ਚਾਰਟਰ ਵੇ ਐਗਜ਼ਿਟ ਦੇ ਐਨ ਉੱਪਰ। ਵਧੇਰੇ ਜਾਣਕਾਰੀ ਲਈ ਮਲਕੀਤ ਸਿੰਘ ਬੋਪਾਰਾਏ ਨੂੰ ਹੇਠ ਲਿਖੇ ਨੰਬਰ ਤੇ ਕਾਲ ਕਰੋ। ਕੈਲੀਫੋਰਨੀਆ ਤੋਂ ਸਾਊਥ ਈਸਟਰਨ ਤੱਕ, ਜਾਰਜੀਆ, ਫਲੋਰੀਡਾ, ਅਲਾਬਾਮਾ, ਮਿਸੀਸਿਪੀ, ਲੂਜ਼ੀਆਨਾ, ਟੈਕਸਸ ਸੂਬੇ ਤੱਕ ਸੁਰੱਖਿਅਤ ਪ੍ਰੋਡਿਊਸ ਨੂੰ ਰੀਫਰ ਸਰਵਿਸ ਰਾਹੀਂ ਸਹੀ ਸਮੇਂ ਪਹੁੰਚਾਉਣ ਵਾਲੀ ਪੰਜਾਬੀਆਂ ਦੀ ਮਾਣਮੱਤੀ ਕੰਪਨੀ ਪ੍ਰਾਈਮ ਲਿੰਕ ਐਕਸਪ੍ਰੈਸ। ਹੈਡ ਆਫਿਸ 825 ਨੇਵੀ ਡਰਾਈਵ, ਸਟਾਕਟਨ, ਕੈਲੀਫੋਰਨੀਆ 95206। ਫਾਰ ਮੋਰ ਇਨਫੋਰਮੇਸ਼ਨ ਕਾਲ ਗੁਰਮੀਤ ਮੱਲੀ। ਇੱਕ ਵਾਰ ਫੇਰ ਤੋਂ ਪੰਜਾਬੀ ਢਾਬਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਸਾਡਾ ਪੂਰਾ ਸਟਾਫ ਵੀ ਸਰਕਾਰ ਦੀ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰੇਗਾ। ਤਾਂ ਫੇਰ ਦੇਰ ਕਿਸ ਗੱਲ ਦੀ? ਉਹੀ ਲਾਜਵਾਬ ਖਾਣਾ, ਉਹੀ ਖੁਸ਼ਬੂ ਇੱਕ ਵਾਰ ਫੇਰ ਤੋਂ ਤੁਹਾਡੀ ਉਡੀਕ ਕਰ ਰਿਹਾ ਹੈ। ਪੰਜਾਬ ਦੀ ਯਾਦ ਦਿਵਾਉਂਦਾ ਪੰਜਾਬੀ ਢਾਬਾ। ਪੂਰੇ ਪਰਿਵਾਰ ਸਮੇਤ ਆਓ। 7800 ਬਟਾਵੀਆ ਰੋਡ, ਡਿਕਸਨ, ਕੈਲੀਫੋਰਨੀਆ। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਿਕੰਦਰ ਸਿੰਘ 1707 693 6682। ਮਿੱਤਰਾਂ ਦੇ ਢਾਬੇ ਤੇ ਬਈ ਮੇਲਾ, ਓਏ ਮੇਲਾ, ਸੱਚ ਮੇਲਾ ਹੀ ਲੱਗਿਆ ਰਹਿੰਦਾ। ਨਿਊ ਜਰਸੀ ਦੇ ਕੋਲ ਰਾਊਟ 19 ਅਤੇ ਹੋਰ ਲੋਕੇਸ਼ਨ ਤੇ ਟਰੱਕ ਡਰਾਈਵਰ ਵੀਰਾਂ ਲਈ ਸਸਤਾ ਡੀਜ਼ਲ ਅਤੇ ਨਾਨ ਕੰਪੈਰੀਟਿਵਲੀ ਗੈਸ ਪ੍ਰਾਈਸ ਵਾਸਤੇ ਹਮੇਸ਼ਾ ਯਾਦ ਰੱਖੋ ਫਿਊਲ 1 ਸਾਡਾ 690 RT1 ਨਾਰਥ ਐਡੀਸਨ ਅਤੇ ਵੱਡਾ ਕਰਾਊਨ ਡੀਪੂ, ਜਿੱਥੇ ਟਰੱਕ ਸਰਵਿਸ ਅਤੇ ਟਾਇਰ ਸਰਵਿਸ ਵਾਜਿਬ ਰੇਟਾਂ ਤੇ ਕੀਤੀ ਜਾਂਦੀ ਹੈ। ਡੀਜ਼ਲ ਨਾਲ ਸਕੇਲ ਸੁਵਿਧਾ ਵੀ ਹੈ ਉਪਲਬਧ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 732 572 4411। ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਦੀ ਤਲਾਸ਼ ਵਿੱਚੋਂ ਤਾਂ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਅਸੀਂ ਤੁਹਾਨੂੰ ਨਿਊਯਾਰਕ ਵਿੱਚ ਵਾਜਿਬ ਰੇਟ ਤੇ ਸਾਫ਼ ਸੁਥਰਾ ਘਰ ਬਣਾ ਕੇ ਅਤੇ ਰੈਨੋਵੇਟ ਕਰਕੇ ਦੇਵਾਂਗੇ। ਜੀ ਹਾਂ, ਸਾਡੇ ਕੋਲ ਨਿਊਯਾਰਕ ਵਿੱਚ ਕਈ ਘਰ ਬਿਲਕੁਲ ਤਿਆਰ ਪਏ ਨੇ। ਫਿਰ ਦੇਰ ਕਿਸ ਗੱਲ ਦੀ? ਕਾਲ ਕਰਨ ਲਈ ਡਾਇਲ ਕਰੋ 9172250888 ਤੇ। ਅਸ਼ੋਕ ਮਾਹੀ ਜੀ ਤੁਹਾਡੇ ਲਈ ਆਪਣੇ ਘਰ ਦੇ ਸੁਪਨੇ ਨੂੰ ਪੂਰਾ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਕੈਲੀਫੋਰਨੀਆ ਦੇ ਸਟਾਕਨ ਸ਼ਹਿਰ ਦੀ ਜਾਣੀ ਪਹਿਚਾਣੀ ਟਰੱਕਿੰਗ ਕੰਪਨੀ ਜੌਲ ਬ੍ਰਦਰ ਇੰਕ ਕੈਲੀਫੋਰਨੀਆ ਤੋਂ ਓਹਾਈਓ ਨੂੰ ਪੱਕੇ ਲੋਡ ਡਰਾਈਵਰਾਂ ਨੂੰ ਫਲੈਟ ਰੇਟ ਅਤੇ ਹੋਰ ਸਹੂਲਤਾਂ। ਟਰੱਕ ਡਰਾਈਵਰ ਵੀਰ ਸਾਡੇ ਨਾਲ ਸੰਪਰਕ ਕਰਨ। ਜਤਿੰਦਰ ਜੌਲ 2092754142। ਟਰੱਕ ਡਰਾਈਵਰ ਵੀਰ ਸਾਡੇ ਨਾਲ ਈਮੇਲ ਰਾਹੀਂ ਵੀ ਸੰਪਰਕ ਕਰ ਸਕਦੇ ਹਨ jol786@yahoomail.com। Welcome back to American Politics with Harpreet Singh Toor। ਹੁਣ ਆਪਾਂ ਗੱਲ ਕਰ ਰਹੇ ਸੀਗੇ ਸੀ ਆਪਣੀਆਂ ਭਈ what is going on in certain aspects। ਡੋਨਾਲਡ ਟਰੰਪ ਇਹ ਕਿਉਂ ਨਹੀਂ ਕੰਸੀਡ ਕਰ ਰਿਹਾ? ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜ਼ਿੰਦਗੀ ਦੇ ਵਿੱਚ ਅੱਜ ਤੱਕ ਡੋਨਾਲਡ ਟਰੰਪ ਹਮੇਸ਼ਾ ਹੀ ਦੂਜਿਆਂ ਦੇ ਆਪਣੇ ਹੁੰਦਾ ਨਾ ਭਈ ਟੂ ਪੁਸ਼ ਇਟ ਥਰੂ ਦਾ ਥਰੋਟ, ਇੰਗਲਿਸ਼ ਦੀ ਜਿਹੜੀ ਕਹਾਵਤ ਆ, ਦੈਟਸ ਵਾਟ ਹੀ ਹੈਜ਼ ਬੀਨ ਡੂਇੰਗ। ਉਹਦਾ ਬਿਜ਼ਨਸ ਹੀ ਕੰਮ ਕਰਾਉਣਾ ਆ, ਤੁਹਾਡੇ ਕੋਲੋਂ ਕੰਮ ਕਰਾ ਲਿਆ ਜਾਂ ਪੇਮੈਂਟ ਕਰਨੀ ਹੈ, ਪੇਮੈਂਟ ਨਹੀਂ ਕਰਨੀ, ਤੇ ਜੇ ਤੁਸੀਂ ਜ਼ਿਆਦਾ 19-21 ਕੀਤੀ ਤਾਂ ਤੁਹਾਨੂੰ ਕਹਿਣਾ ਜਾ ਕੇ ਤਾਂ ਕੇਸ ਕਰ ਦਿਓ। ਉਹਦੇ ਪਰਮਾਨੈਂਟ ਅਟਰਨੀ ਸੀਗੇ ਸੀ, ਤੁਸੀਂ ਆਪਣੇ ਅਟਰਨੀ ਨੂੰ ਪੈਸੇ ਦੇਵੋਗੇ। ਤੁਹਾਡੇ $1,00,000 ਦਾ ਕੰਮ ਆ, ਤੁਸੀਂ ਵਿੱਚੋਂ 25,000 ਜੇ ਉਹ ਲਾਤਾ ਵਕੀਲਾਂ ਦੇ ਉੱਤੇ ਲਾਤਾ, ਤੁਹਾਡੇ ਪੱਲੇ ਕੀ ਬਚਿਆ?
ਤੁਸੀਂ ਜੇ ਉਹਨੂੰ ਕਿਹਾ ਠੀਕ ਹੈ ਯਾਰ ਮੈਨੂੰ 50,000 ਦੇ ਦੇ, 25,000 ਦੇ ਦੇ, ਮੇਰੀ ਜਾਨ ਛੱਡ, ਤੂੰ ਮੁੜ ਕੇ ਕੰਮ ਨਹੀਂ ਕਰੂੰਗਾ, because there was always somebody else to do his bidding, to do the work. That was his way of working, and that's what he brought to the White House also. ਹੁਣ ਅੱਜ ਦੀ ਡੇਟ ਦੇ ਵਿੱਚ ਉਹਦੇ ਉੱਤੇ ਨਿਊਯਾਰਕ ਸਟੇਟ ਦੇ ਵਿੱਚ ਕੇਸ ਚੱਲ ਰਹੇ ਹੈਗੇ। ਨਿਊਯਾਰਕ ਸਟੇਟ ਦੇ ਨਾਲ ਆਪਣੇ ਅਮਰੀਕਾ ਦੇ ਵਿੱਚ ਵੀ ਉੱਤੇ ਕੁਝ ਕੇਸ ਚੱਲ ਰਹੇ ਹੈਗੇ। ਐਂਡ what is his concern? His concern is basically if he loses, then what? What could happen is if he loses the election, he will end up in ਆਪਣਾ ਕੀ ਕਹਿੰਦੇ ਹੁੰਦੇ ਆ in the court, and he may be just looking for ਕਿ he is pardoned even before he leaves the White House. ਕਿਉਂਕਿ ਅੱਜ ਦੀ ਡੇਟ ਦੇ ਵਿੱਚ ਉਹਦਾ ਜਿਹੜਾ ਅਟਾਰਨੀ ਜਨਰਲ ਆ, he has been doing his bidding up to the extent ਕਿ ਜੀ ਉਹ ਅਮਰੀਕਾ ਦਾ ਪ੍ਰੈਜ਼ੀਡੈਂਟ ਹੈ ਜਿਹੜਾ ਉਹਦੇ ਉੱਤੇ ਕਿਸੇ ਕਿਸਮ ਦਾ ਵੀ ਕੇਸ ਹੈ ਜਿਹੜਾ ਨਹੀਂ ਕੀਤਾ ਜਾ ਸਕਦਾ, which is totally untrue. But then again, ਕਿਉਂਕਿ ਕੋਰਟਸ ਆ ਜਿਹੜੀਆਂ ਰਿਪਬਲਿਕਨਸ ਹੈਗੀਆਂ, that's how they went and that's how they are proceeding. Okay, that's one scenario. ਹੁਣ ਉਹ ਤੋਂ ਅਗਲਾ ਸਿਨੈਰੀਓ ਜਿਹੜਾ ਆਉਂਦਾ ਹੈਗਾ ਉਹ ਇਹ ਆਉਂਦਾ ਹੈ ਵੀ there are some people ਜਿਨ੍ਹਾਂ ਨੂੰ ਕਿ even Trump ਹੈ ਜਿਹੜਾ, he would like to pardon them. Why he wants to pardon them? There is a reason for that. ਔਰ ਉਹਦਾ ਜਿਹੜਾ ਰੀਜ਼ਨ ਆ ਪਾਰਡਨ ਦਾ ਉਹ ਇਹ ਆ ਭਈ ਆਪਣਾ what he is looking for is to actually there are people who did his bidding, ਭਈ ਉਹਨਾਂ ਬੰਦਿਆਂ ਨੂੰ ਉਹਨੇ ਕਿੱਦਾਂ ਸਾਂਭ ਕੇ ਰੱਖਣਾ ਆ, ਜਾਂ ਉਹਨਾਂ ਨੇ ਇਹਦੇ ਕਹੇ ਦੇ ਉੱਤੇ ਜੋ ਵੀ ਕੀਤਾ ਤੇ how to pardon them also. That's another thing. ਹੁਣ ਸਵਾਲ ਇਸ ਚੀਜ਼ ਦਾ ਆ ਜਾਂਦਾ ਹੈਗਾ ਆ ਭਈ ਅਮਰੀਕਾ ਦੇ ਵਿੱਚ ਅਸੀਂ we are talking about the rule of law in this country. The rule of law actually is ਕਿ ਜਿਹੜਾ ਵੀ ਕਾਨੂੰਨ ਆ ਉਹਨੂੰ impartially implement ਕੀਤਾ ਜਾਵੇ। ਇੱਕ ਚੀਜ਼ ਅਸੀਂ ਸਾਰੇ ਜਾਣਦੇ ਹਾਂ ਕਿ ਜੇ ਤੁਹਾਡੇ ਕੋਲ ਪੈਸਾ ਆ, law can get twisted. ਜਿਵੇਂ ਕਿ when he got impeached, Senate ਦੇ ਵਿੱਚ not a single witness was called. ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇਦਾਂ ਦੀ ਕੇਸ ਨਹੀਂ ਦੇਖਿਆ ਜਿਹਦੇ ਵਿੱਚ ਕਿ ਵਿਟਨੈਸ ਆ ਜਿਹੜੀਆਂ ਕਾਲ ਨਾ ਕੀਤੀਆਂ ਗਈਆਂ ਹੋਣ। ਕ੍ਰਾਈਮ ਜਿਹੜਾ ਕ੍ਰਾਈਮ ਕੀਤਾ, ਜਿਹੜੀਆਂ ਵਿਟਨੈਸ ਨੇ ਦੇਖਿਆ ਉਹਨਾਂ ਨੂੰ ਸੱਦਣਾ ਔਰ ਉਹਨਾਂ ਨੂੰ ਰਿਫਿਊਟ ਕਰਨ ਵਾਸਤੇ ਡਿਫੈਂਸ ਵਾਲਿਆਂ ਵੱਲੋਂ ਸੱਦਣਾ। Without calling a single witness, he was let go. That was typical Mitch McConnell style. So, ਹੁਣ next step ਹੈ ਜਿਹੜਾ he's looking for that. That's one thing. Number two, what else he could be looking for? He is looking at it for this magical thing, imaginary. ਔਰ ਉਹਦੇ ਆਲੇ ਦੁਆਲੇ ਜਿਹੜੇ ਬੰਦੇ ਬੈਠੇ ਹੈਗੇ ਆ ਉਹ they are actually feeding him what he wants to hear. ਹਮੇਸ਼ਾ ਇੱਕ ਚੀਜ਼ ਯਾਦ ਰੱਖੋ ਕਿ ਜਦੋਂ ਜਿਹੜੀ ਮਾੜੀ ਨਿਊਜ਼ ਹੁੰਦੀ ਨਾ, because he is not willing to listen. ਆਪਣੇ ਹੈਗਾ ਨਾ ਭਈ ਡੋਂਟ ਕਿਲ ਦਾ ਮੈਸੇਂਜਰ, ਰਾਜੇ ਹੁੰਦੇ ਸੀਗੇ ਸੀ ਤੇ ਉਹਦੇ ਕੋਲ ਕੋਈ ਸੁਨੇਹਾ ਲੈ ਕੇ ਜਾਣਾ, ਜੇ ਤਾਂ ਸੁਨੇਹਾ ਉਹਨੂੰ ਚੰਗਾ ਲੱਗਾ ਤਾਂ ਉਹਨੇ ਜਿਹੜਾ ਗਲ 'ਚ ਹਾਰ ਪਾਇਆ ਉਹ ਲਾ ਕੇ ਦੇ ਦੇਣਾ। ਕਹਾਣੀਆਂ ਆਪਾਂ ਸੁਣੀਆਂ ਹੀ ਆ ਨਾ, ਕਿੰਨੇ ਫੈਕਟ ਆ ਕੀ ਨਹੀਂ ਹੈਗੇ ਤੇ ਇਹ ਤਾਂ ਹੁਣ ਪਤਾ ਨਹੀਂ ਹੈ। ਆਮ ਪ੍ਰੈਟੀ ਸ਼ੋਰ ਕਿ these are the fact. ਤੇ ਜੇ ਉਹੀ ਉਹ ਮੈਸੇਂਜਰ ਹੈ ਜਿਹੜਾ, ਜੇ ਉਹਨੇ ਜਿਹੜੀ ਖਬਰ ਦਿੱਤੀ ਉਹ ਨਹੀਂ ਸਹੀ ਦਿੱਤੀ ਤਾਂ ਰਾਜਾ ਪੈਂਦੀ ਸੱਟੇ ਜਿਹੜੇ ਉਹਦੇ ਗਾਰਡ ਹੁੰਦੇ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਇਹਦਾ ਸਿਰ ਕਤਲ ਕਰ ਦਿਓ, kill the messenger. So Trump doesn't have a messenger ਜੋ ਕਿ ਇਸ ਵੇਲੇ ਇਹ ਸਮਝਦਾ ਵੀ ਮੈਂ ਉਹਨੂੰ ਜਾ ਕੇ ਜੇ ਮੈਸੇਜ ਦਿੱਤਾ ਤਾਂ ਮੈਂ ਉੱਥੋਂ ਜਿੰਦਾ ਵਾਪਸ ਆ ਜਾਊਂਗਾ, because they are looking down the road retributions ਕਿ what he or she can do. ਇੱਕ ਹੋਰ ਐਸਪੈਕਟ ਆ ਉਹ ਇਹ ਆ ਕਿ he may be looking for 2024 run again, or to still run the country remotely. ਜਿਵੇਂ ਕਿ ਵਰਜੀਨੀਆ ਦੇ ਵਿੱਚ ਬੰਦੇ ਇਕੱਠੇ ਹੋਏ ਸੀ on the Virginia Capitol, on the Capitol ground. Capitol ਯਾਨੀ ਕਿ ਉਹਨਾਂ ਦੀ ਜਿਹੜੀ ਵਰਜੀਨੀਆ ਸਟੇਟ ਦੀ ਜਿਹੜੀ ਰਾਜਧਾਨੀ ਹੈ ਉਹਦੇ ਤੇ, ਔਰ ਉਹ ਇਹ ਕਹਿ ਰਹੇ ਸੀਗੇ ਸੀ ਜੀ ਵੀ ਬੈਲਟ ਆ ਜਿਹੜੇ ਉਹ ਬਰਨ ਕੀਤੇ ਗਏ। Actually those were
not actual ballots. Those were sample ballots ਜਿਹੜੇ ਕਿ ਮੇਲ ਕੀਤੇ ਗਏ ਸੀ, ਉਹ ਇਕੱਠੇ ਕਰਕੇ ਕਿਸੇ ਨੇ ਐਜ਼ ਏ ਪਖੰਡੋ ਨੇ ਬੰਦੇ ਨੇ ਚੱਕ ਕੇ ਤਾਂ ਉਹ ਪਾਤਾ ਤੇ that got picked up by the media, social media। ਔਰ let's not forget ਕਿ ਅੱਜ ਦੀ ਡੇਟ ਦੇ ਵਿੱਚ ਵੀ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਰਸ਼ੀਆ, ਇਰਾਨ ਤੇ ਚਾਈਨਾ they are fully involved because they have the interest to retain Trump। Trump ਆ ਜਿਹੜਾ ਜਿੰਨਾ ਮਰਜ਼ੀ ਰੌਲਾ ਪਾਈ ਜਾਵੇ ਚਾਈਨਾ ਦੇ ਅਗੇਂਸਟ he has his own interest in China। Biden doesn't have any interest। ਰਸ਼ੀਆ ਦੇ ਨਾਲ ਉਹਦੇ Putin has something on him। What is it? I have no idea, but there definitely is something which he has on him, ਜਿਹਦੇ ਕਰਕੇ ਕਿ ਅਮਰੀਕਨ ਸੋਲਜਰਸ ਨੂੰ ਕਿਲ ਕਰਨ ਵਾਸਤੇ ਅਫਗਾਨਿਸਤਾਨ ਦੇ ਵਿੱਚ ਰਸ਼ੀਆ ਆ ਜਿਹੜਾ ਉਹ ਪੈਸੇ ਪੇ ਕਰ ਰਿਹਾ ਹੋਵੇ ਔਰ ਟਰੰਪ ਨੂੰ ਜਦ ਦੱਸਿਆ ਜਾਵੇ ਤਾਂ ਟਰੰਪ ਇਹ ਕਹੇ ਇਟਸ ਏ ਫੇਕ ਨਿਊਜ਼। ਆਈ ਮੀਨ ਕਮ ਔਨ, ਹਾਊ ਇਟ ਇਜ਼ ਏ ਫੇਕ ਨਿਊਜ਼? ਸਾਡੇ ਆਪਣੇ ਸੋਲਜਰ ਆ ਜਿਹੜੇ ਦੇ ਆਰ ਬੀਇੰਗ ਕਿਲਡ, ਦੇ ਆਰ ਬੀਇੰਗ ਮਰਡਰਡ ਐਂਡ ਯੂ ਆਰ ਸੇਇੰਗ ਇਟਸ ਏ ਫੇਕ ਨਿਊਜ਼? ਨਾ, ਇਟਸ ਨਾਟ ਏ ਫੇਕ ਨਿਊਜ਼। ਕਿਉਂਕਿ ਸਾਨੂੰ ਪਤਾ ਆ ਵੀ ਇਹ ਮੁਲਕ ਆ ਜਿਹੜੇ ਇੱਕ ਦੂਜੇ ਦੇ ਨਾਲ ਪੋਲੀਟੀਕਲੀ ਹਾਊ ਦੇ ਕੈਨ ਡੂ lot of things politically which are not comfortable otherwise। ਠੀਕ ਹੈ ਜੀ। ਹੁਣ ਇਹਦੇ ਇਲਾਵਾ ਹੋਰ ਕੀ ਹੋ ਸਕਦਾ ਹੈਗਾ? I really don't see anything except to drag on and damage the incoming administration in a way ਕਿ ਜਿਹੜੀਆਂ 2 ਸਾਲਾਂ ਬਾਅਦ ਮੁੜ ਕੇ ਇਲੈਕਸ਼ਨਸ ਹੋਣੀਆਂ ਜਿਹਦੇ ਵਿੱਚ ਕਿ ਹਾਊਸ ਆਫ ਰਿਪਰੈਜ਼ੈਂਟੇਟਿਵਸ ਇਲੈਕਟ ਹੋਣੇ ਹੈਗੇ ਆ, ਉਸ ਵੇਲੇ ਰਿਪਬਲਿਕਨਸ ਦੇ ਆਰ ਲੁਕਿੰਗ ਫਾਰ ਦੇਅਰ ਮੈਜੋਰਿਟੀ ਕਿ ਅਸੀਂ ਉੱਥੇ ਮੈਜੋਰਿਟੀ ਕਿੱਦਾਂ ਲਿਆਉਣੀ ਹੈਗੀ ਆ। ਐਂਡ ਟੂ ਡੂ ਦੈਟ they will do every damn thing which they can do। And Mitch McConnell is somebody, he's a genius politically, let's not forget it। Okay, he's the one who has implemented every policy which Trump wanted। He has confirmed the judges they were not even fit to be the judge। He pushed through the final Supreme Court nomination within less than 3 months, basically 2 ਮਹੀਨਿਆਂ ਦੇ ਵਿੱਚ। ਕਿਉਂ? ਕਿਉਂਕਿ he wanted to have a long-term generational effect on the law। ਜਿਹੜੇ ਜਦੋਂ ਕੋਈ ਵੀ ਜਿਹੜੀ ਹੈਗੀ ਆ ਨਾ law interpret ਹੁੰਦਾ, when you read it you interpret the law, and based on that ਜਿਹੜੇ Republicans are they like their way of interpretations, of course Democrats will like their way of interpretation। ਔਰ ਇੱਕ ਚੀਜ਼ ਜਿਹੜੀ ਆ ਕਿ ਸ਼ੋਅ ਦਾ ਟਾਈਮ ਹੁੰਦਾ ਜਾਂਦਾ, ਇੱਕ ਹੋਰ ਜਿਹੜਾ ਬਹੁਤ ਇੰਪੋਰਟੈਂਟ ਪਹਿਲੂ ਆ ਜਿਹੜਾ ਸ਼ੋਅ ਦਾ I'm trying to push in too much today in this show ਕਿਉਂਕਿ there are so many things ਜਿਹੜੀਆਂ ਕਿ ਡਾਊਨ ਦਾ ਰੋਡ ਜਿਹੜਾ ਅਗਲਾ ਸ਼ੋਅ ਹੋਊਗਾ ਉਹ 'ਚ ਥੋੜੀ ਹੋਰ ਬ੍ਰੇਕ ਡਾਊਨ ਕਰਾਂਗਾ ਮੈਂ ਕਿ ਬਲੂ ਲਾਈਵਸ ਮੈਟਰ ਹੈ ਜਿਹੜਾ that damage the Democrats, there is no doubt about it। ਅਸੀਂ ਇਸ ਚੀਜ਼ ਨੂੰ ਮੰਨੀਏ ਨਾ ਮੰਨੀਏ Democrats definitely got hurt by ਜਿਹੜਾ ਨਾ ਡੀ-ਫੰਡ ਦਾ ਪੁਲਿਸ ਦਾ ਜਿਹੜਾ ਕੈਂਪੇਨ ਚੱਲਿਆ ਸੀ। ਸਾਨੂੰ ਚੰਗਾ ਲੱਗੇ ਨਾ ਲੱਗੇ ਪੁਲਿਸ it is needed, number 1। number 2, ਕਿਸ ਤਰ੍ਹਾਂ ਦੀ ਪੁਲਿਸ ਚਾਹੀਦੀ ਆ, ਉਹਨਾਂ ਦੇ ਕੀ ਰੋਲ ਚਾਹੀਦਾ ਆ, that is something which is debatable and I have no issue with that। yes, we can do that, but why we could not why we could not wait or push for everything in a way how we know there was no other side involved in it, ਜਿਹੜੀ ਕਿ if I may say pay opposition party ਵਾਲੇ ਆ ਜਿਹੜੇ ਉਹਨਾਂ ਨੇ ਵਿੱਚ ਬੰਦੇ ਨਹੀਂ ਭੇਜੇ। you know when you talk about storefront damage ਹੋਏ ਆ, this and that happened, riots happened, how we know that the people who actually organized those originally ਜਿਨ੍ਹਾਂ ਨੇ ਉਹ ਆਪਣੇ ਕੀਤੇ ਹੈਗੇ ਆ what we call organized ਕੀਤੇ those marches, that they actually planned it। it is like ਕਿ ਜੀ ਬਾਕੀ ਹੋਰ ਅਮਰੀਕਾ 'ਚ ਕ੍ਰਾਈਮ ਕੋਈ ਹੁੰਦਾ ਹੀ ਨਹੀਂ ਸੀ, ਇਹ ਜਸਟ ਇਟ ਵਾਸ ਦੈਟ। ਅਮਰੀਕਾ 'ਚ ਅਦਰਵਾਈਜ਼ ਵੀ ਤਾਂ ਕ੍ਰਾਈਮ ਹੁੰਦੇ ਸੀ, ਅਦਰਵਾਈਜ਼ ਕਿਤੇ ਸਟੋਰ ਨਹੀਂ ਸੀ ਟੁੱਟਦੇ। ਹਾਂ, ਜਿਹੜੇ ਚੋਰ ਹੁੰਦੇ ਆ ਦੇ ਵਿਲ ਆਲਵੇਜ਼ ਲੁੱਕ ਫਾਰ ਦਾ
target and when they can get away with the murder. ਉਹਨਾਂ ਵਾਸਤੇ it was a perfect chance. ਇਹ 'ਚ ਕੋਈ ਸ਼ੱਕ ਨਹੀਂ ਜਿਨ੍ਹਾਂ ਨੇ ਲੂਟਿੰਗ ਕੀਤੀ ਆ ਉਹ ਫੜੇ ਜਾਣੇ ਆ ਔਰ ਉਹ ਜਦ ਫੜੇ ਗਏ ਉਹਨਾਂ ਦੇ ਉੱਤੇ ਕੇਸ ਚੱਲਣੇ ਹੈਗੇ. ਇਟਸ ਗੋਇੰਗ ਟੂ ਟੇਕ ਟਾਈਮ ਬਟ ਐਟ ਦਾ ਸੇਮ ਟਾਈਮ ਲੈਟਸ ਨਾਟ ਫੋਰਗੇਟ ਕਿ ਡੀਫੰਡ ਦਾ ਪੁਲਿਸ ਡੈਮੇਜਡ ਦਾ ਡੈਮੋਕ੍ਰੈਟਸ ਔਰ ਡੈਮੋਕ੍ਰੈਟਸ ਜਿਹੜੇ ਕਿ ਉਮੀਦ ਕਰਦੇ ਸੀਗੇ ਸੀ ਕਿ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ they may gain some seats, they actually lost some seats instead of gaining the seats. So that is another debate. And a final word for today's show. Nancy Pelosi is the only one which I think can match Mitch McConnell, and Mitch McConnell knows that. And they will try everything which they can to divide the Democrats, if they can, to not let her to be the Speaker of the House. And if that happens, then that will be something which will be really, really so much damaging. And politically, I don't think Democrats really can have anybody like that, or they can deal with it. So they need to put their heads together. They need to come up with a policy. Jitna Republicans here, they manage their house better than anything. So what we need to do is we need to look at it. Let's keep our fingers crossed. Let's hope for the best, because America is still a better country, and internationally there are going to be ramifications. Joe Biden the election, and there are already those ramifications are taking place. Except Russia the president, the China the president, they did not call Joe Biden. Everybody else did. So those are the things we need to look at. Until next time, good night and good luck. ਗਡੂਰਾ ਰੀਅਲ ਏਸਟੇਟ ਅਤੇ ਗਡੂਰਾ ਮੌਰਗੇਜ ਨਿਊਯਾਰਕ ਦੀ ਕੁਇਨਜ਼ ਵਿੱਚ ਸਭ ਤੋਂ ਪੁਰਾਣੀ ਬ੍ਰੋਕਰੇਜ ਕੰਪਨੀ, ਲੋਕਾਂ ਦੀ ਭਰੋਸੇਮੰਦ ਅਤੇ ਆਜ਼ਮਾਈ ਹੋਈ ਗਡੂਰਾ ਰੀਅਲ ਏਸਟੇਟ। ਇਸ ਕੋਲ ਭਰੋਸੇਮੰਦ ਰੀਅਲ ਏਸਟੇਟ ਏਜੰਟਾਂ ਦੀ ਟੀਮ ਹੈ। ਕਾਲ ਵਿਨੋਦ ਗਡੂਰਾ 9176828560। ਨਾਲ ਹੀ ਮੌਰਗੇਜ ਲਈ ਕਿਤੇ ਜਾਣ ਦੀ ਲੋੜ ਨਹੀਂ। ਗਡੂਰਾ ਮੌਰਗੇਜ ਇਸੀ ਛੱਤ ਹੇਠ ਪਰਚੇਜ਼ ਅਤੇ ਰੀਫਾਈਨੈਂਸ ਦੀ ਸਹੂਲਤ ਵੀ ਉਪਲਬਧ ਕਰਵਾਉਂਦਾ ਹੈ। Call Vineet Gadura MBA, President and Owner, Gadura Mortgage, number 7186400444। ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਦੀ ਤਲਾਸ਼ ਵਿੱਚ ਹੋ ਤਾਂ ਹੁਣ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਸਿੰਘਸ ਟੀਮ ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਜੇਕਰ ਤੁਸੀਂ ਆਪਣਾ ਮਕਾਨ ਵੇਚਣਾ ਜਾਂ ਖਰੀਦਣਾ ਚਾਹੁੰਦੇ ਹੋ ਤਾਂ ਪਹਿਲਾਂ ਇੱਕ ਵਾਰ ਸਿੰਘਸ ਟੀਮ ਨਾਲ ਵੀ ਕੰਸਲਟੈਂਸੀ ਲਈ ਜ਼ਰੂਰ ਸੰਪਰਕ ਕਰੋ ਅਤੇ ਪਾਓ ਆਪਣੇ ਸੁਪਨਿਆਂ ਦਾ ਘਰ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਪਤੇ ਤੇ ਸੰਪਰਕ ਕਰੋ ਜਾਂ ਅੱਜ ਹੀ ਕਾਲ ਕਰੋ। ਜਸਵਿੰਦਰ ਸਿੰਘ 7188311230 ਤੇ ਜਾਂ ਜਿਮੀ ਸਿੰਘ 3479932000 ਤੇ ਅਤੇ ਤੁਹਾਡੇ ਸੁਪਨਿਆਂ ਦੇ ਘਰ ਲਈ ਮਾਰਗੇਜ ਦੀ ਸੁਵਿਧਾ ਵੀ ਉਪਲਬਧ ਹੈ। ਮਾਰਗੇਜ ਲਈ ਸੰਪਰਕ ਕਰੋ ਸੁਮਿਤ ਰਾਜਪਾਲ 6316816331 ਤੇ। ਵਾਸ਼ਿੰਗਟਨ ਸਿਆਟਲ ਦੇ ਪੰਜਾਬੀਆਂ ਲਈ ਖੁਸ਼ਖਬਰੀ, ਇੱਕੋ ਛੱਤ ਥੱਲੇ ਸਾਰੀਆਂ ਸੇਵਾਵਾਂ ਹਨ ਉਪਲਬਧ। ਸਨਸਟਾਰ DOT ਕੰਪਲਾਇੰਸ ਸਰਵਿਸਿਜ਼, ਬਿਜ਼ਨਸ ਲਾਇਸੈਂਸ, filing and LLC setup, IFTA and monthly Oregon mild tax filing, hiring new driver and drug test, annual cab card renewal, KYU and Y, New Mexico permit, new trucking company setup. For all trucking related paperwork, call Parminder Gill 206-466-9075. Email sunstar.dot@gmail.com. Just call us to receive great services. ਕੀ ਤੁਹਾਨੂੰ 30, 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ। ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬਾਬਟੇਲ ਨੂੰ ਕਾਲ ਕਰੋ। ਬਾਬਟੇਲ ਤੁਹਾਡੀਆਂ ਇਨਵੋਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees. ਅੱਜ ਹੀ ਕਾਲ ਕਰੋ ਬਾਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410-204-2084 ਅਗੇਨ 410-204-2084। ਨਿਊਯਰਸੀ ਅਤੇ ਕੈਲੀਫੋਰਨੀਆ ਦੇ ਪ੍ਰਸਿੱਧ ਐਡਵੋਕੇਟ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ
ਜਿਹੜੇ ਕਿ ਡੈਪੂਟੇਸ਼ਨ, ਡਿਫੈਂਸ, ਅਪੀਲ, ਫੈਮਿਲੀ ਲਾਅ, ਬੈਂਕਰਪਸੀ ਦੇ ਵਿੱਚ ਮਾਹਰ ਨੇ। ਇਹਨਾਂ ਦੇ ਨਾਲ ਸਿੱਧੀ ਗੱਲਬਾਤ ਲਈ ਤੁਸੀਂ ਹਰ ਵੀਰਵਾਰ ਨੂੰ ਲਾਈਵ ਸ਼ੋਅ ਦੇ ਜ਼ਰੀਏ ਜੁੜ ਸਕਦੇ ਹੋ। ਕੰਮ ਨੇ ਬਹੁਤ ਸਾਰੇ ਤੇ ਥਾਵਾਂ ਨੇ ਦੂਰ ਦੂਰ, ਪਰੇਸ਼ਾਨ ਹੋ ਗਈ ਆ ਮੈਂ। ਨਾ ਜੀ ਨਾ, ਹੁਣ ਨਹੀਂ ਹੋਣਾ ਪਰੇਸ਼ਾਨ, ਕਿਉਂਕਿ ਤੁਹਾਡੀ ਹਰ ਪਰੇਸ਼ਾਨੀ ਦਾ ਮਿਲ ਗਿਆ ਹੈ ਸਮਾਧਾਨ। ਜਾਣਾ ਹੈ ਤੁਸੀਂ ਗੁਰਦੁਆਰਾ ਮੱਖਣ ਸ਼ਾਹ ਲੁਬਾਣਾ ਦੇ ਸਾਹਮਣੇ, ਜਿੱਥੇ ਹੈ ਇਹ ਸਟੋਰ ਉੱਗੇ ਬਿਜ਼ਨਸਮੈਨ ਪ੍ਰੀਤਮ ਸਿੰਘ ਦਿਲਜੀਆ, ਜਿੱਥੋਂ ਤੁਸੀਂ ਟ੍ਰਾਂਸਫਾਸਟ, ਵੀਗੋ, ਵੈਸਟਰਨ ਯੂਨੀਅਨ ਮਨੀ ਰਾਹੀਂ ਭੇਜੋ ਆਪਣੇ ਨੂੰ ਪੈਸੇ ਵਰਲਡਵਾਈਡ ਤੇ P&D ਡੇਲੀ ਗਰੋਸਰੀ ਤੋਂ ਕਰੋ ਫਟਾਫਟ ਨਾਲ ਸ਼ਾਪਿੰਗ, ਤੇ ਜੇ ਲੱਗੇ ਭੁੱਖ ਤਾਂ ਇੱਥੇ ਹੀ ਕਰੋ ਬ੍ਰੇਕਫਾਸਟ ਤੇ ਲੰਚ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ। P&J Fuel Wholesaler of Gasoline and Diesel. We offer retail and wholesale, branded and unbranded fuel, serving New Jersey, New York, Pennsylvania, and Texas. Our services include station rebranding for many major gasoline brands at the most competitive prices. Our portfolio includes Exxon, Mobil, Shell, BP, and many more. To grow your business with us, please call 908-720-3032. P&J Fuel, fuel to take you further. ਸੁਹਾਗ ਜੁਐਲਰਸ, ਪੰਜਾਬੀਆਂ ਦਾ ਆਪਣਾ ਜੁਐਲਰੀ ਸਟੋਰ। ਵਿਆਹ, ਸ਼ਾਦੀ ਤੇ ਹੋਰ ਮੌਕਿਆਂ ਲਈ ਲੇਟੈਸਟ ਡਿਜ਼ਾਈਨ ਦੇ ਗਹਿਣੇ ਵਾਜਿਬ ਕੀਮਤ ਤੇ ਖਰੀਦਣ ਦੇ ਲਈ ਸੁਹਾਗ ਜੁਐਲਰਸ, ਓਕ ਟ੍ਰੀ रोड, इस्लिन, न्यू जर्सी। Call Surinder or Anu at 732-283-1200 or 732-283-3600। ਪੰਜਾਬੀਆਂ ਦਾ ਮਨ ਪਾਉਂਦਾ ਸਟੋਰ ਸੁਹਾਗ ਜੁਐਲਰਸ, 1367 Oak Tree Road, Islin, New Jersey।